सतगुरु जी के संबंध में एक गल समझ लैनी बहुत जरूरी है कि जेड़ा सूरमा ना हो गए वह सतगुरु हो ही नहीं सकता, जेड़ा सतगुरु शस्त्र चलाना नहीं जानता एदा मतलब वह भी सतगुरु है नहीं। सतगुरु के पिछे दोनों चीजा होनिया बहुत जरूरी ने, एक तो सूरमा होना चाहिए कोई उसके सामने खड़ ना सके, बिगड़े तो बिगड़िया बंदा भी सामने आवे सतगुरु को सीधा करके तुर दे सूरमा ही कर सकता है। तो सतगुरु उसके कोल हथियार होना चाहिए। हाँ, एक गल वक्री है कि गुरमत ने वह हथियार किहड़ा किया। भगत जी कहते भी मैनू तो मिलिया सतगुरु, तो सतगुरु भी सूरमा, उन्हें खिंच के मारिया एक तीर ते मैनु मार दिता। कबीर सतगुर सूरमे बाया बाण जो एक, उन्हें एक बाण जिहड़ा है ना खिंच के मारिया। बाण मतलब तीर, वह कहड़ा तीर है? वह शब्द का तीर है, उहदे उपदेश का तीर है, उहदे सिद्धांत का तीर है। कबीर सतगुर सूरमे बाहया बाण जो एक, लागत ही भोए गिर परिया। जिवें ही लग्या ना वह बाण, जिवें गुरु का सुनेहा मैनू मिलिया, जिवें गुरु का शब्द मेरे हिरदे विच विन्निया गया, कहिंदे मैं उस वेले गिर पिया। परा करे दे छेक मारिया वे दिल विच आ उसने। असीं पढ़ते हाँ, हर प्रेम बाणी मन मारिया। हरी दे प्रेम दे नाल इहदी बाणी है ना, हरी दे प्रेम नाल भरी हुई है, ते यही बाण मेरा मालक मारदा है खिंच के। पर जिस वेले गुरु का तीर वजदा है ना, गुरु का शब्द हिरदे विच वजदा है, उस वेले किसी की मौत हो जाती है, किसी का जन्म हो जाता है। मौत किहदी हुंदी है? उदों मन मत खत्म हो जाती है, उदों जीवन दे विच विकार खत्म हो जाते हैं, भाव इंसानियत जन्म ले लैंदी है, हैवानियत खत्म हो जाती है। इस सतगुरु जी दे कोल एक करामात है। आओ धन गुरु गोबिंद सिंह साहब के जीवन विच वेखिए कि मेरे मालक के सुनेहे कहड़े ने। सतगुरु पैदा करता है जीवन दे विच सत, सत मैंने उच्चा आचरण। असी लोग डिगे हुए आचरण वाले, सानू सुनना नहीं आता, सानू बोलना नहीं आता, सानू देखना नहीं आता। असी बोलते हाँ सामने वाले का हिरदा सड़ जाता है, असी वेखते हाँ सामने वाला अपने बूहे बंद कर लेता है, तकड़ी ठीक नहीं है। असी डिगे हुए आचरण वाले जो सतगुरु जी को जाते हैं ना, सतगुरु रहमत करता है, साडा आचरण उच्चा करता है। धन गुरु गोबिंद सिंह साहब ने जीवन की घटना सामने रखा। सतगुरु जी संगत न जा रहे ने, ते जिस वेले रस्ते विच लंघे ते उत्थे एक गुरसिख है जिहदा नाम इतिहास कहिंदा भाई आनंद सिंह। पुराना वक्त है, पुराने वक्त में जिहड़ियां दीवारां सन कंधां सन, वह मिट्टी नाल जां गोहे आदि लिंबियां जांदियां सन। वह कंध लिंब रहे हैं, उन्हें अचानक वेख्या भी सतगुरु जी जा रहे ने। एकदम उन्हें झटका मारिया, अपने हाथ विच जिहड़े पए सन पासे करके ते हाथ जोड़े तेजी नाल। हुण हाथ लिबड़े हुए सी गारे नाल, जो तेजी नाल हिलाए ना उन्हां दी खिट जिहड़ी है सतगुरु दे कपड़िआं उत्ते डिग पई। सतगुरु दे कपड़े उत्ते गारा डिग पिया। सिख ने अखां भर लईआं, नमस्कार कीती, नाल कहा सच्चे पातशाह माफ करिओ, कपड़िआं ते गारा डिग पिया। हुण कोल कुछ ऐसे भी सन जिहड़े कहिंदे तैनूं देखना चाहीदा सी, तू ध्यान क्यों नहीं रखिया।
सतगुरु जी खड़ो गए। मेरे मालिक हरेक मौके नूं तब्दील कर देंदे सन कुछ ना कुछ सिखाण दे लई। मेरे मालिक ने कहा भी गलती ते कीती है ते गलती दी ते सजा मिलनी चाहीदी है, इहनूं सजा दिओ। कोई सिंह मेरे इस हुक्म नूं मन्ने कि इहनूं सजा दित्ती जाए। इतिहास कहिंदा कई बंदे अपना हाथ चुके उहदे वल वधे, सतगुरु जी ने रोक दिता। सतगुरु जी कह लगे सारे कहते आगे हथ चुके। उदो सिखा ने कहा सच्चे पातशाह तुहाडा हुक्म है भी सिख इदां करगे, असीं तुहाडे सिख हैं, तुहाडा हुक्म किवें मोड़िए। जिन्हें जिन्हें तुहाडा हुक्म सुनिया है वह तुहाडा हुक्म मनण लग्या, इस करके सारे दे सारे हथ चुके उहदे वल आए ने। मेरे मालक कहिंदे रुक जाओ इत्थे, इस हुक्म छड़ दे। मैंने एक होर गल चेती आ गई, वह काम करो। कहन लगे एक किरती है, एक काम करने वाला है, ये गुरु के अदब रखन वाला है, इन्हें नमस्कार कीती है, पर इहदा घर नहीं वसिया। तुहाडे विच्चों कोई है ऐसा जिहदे घर विआहण योग लड़की होवे ते इहदे नाल उहदा रिश्ता कर दे? हुण बहुते चुप करके थले मूंह करके खड़ो गए। जदों कहा सी ना भी सजा दित्ती जाए ते सारे ही आ गए सन। जदों मेरे मालक ने कहा ना भी किसे दे घर है विआहण योग लड़की इहदे नाल रिश्ता करो, उदों सारे लगभग खड़ो गए। उदों थोड़ी देर बाद एक भाई इतिहास ने नाम लिखिया भाई अजब सिंह, वह अगे आते ने हाथ जोड़ के कहन लगे दादिया माफ करी देरी हो गई, मेरी जड़ी पुत्री है व्याहण योग है, तुहाडा हुक्म मैं मनना है। उदों मेरे मालक ने गल समझाई सी, ये नहीं गल कि मिठा मिठा हड़प, जिहड़ी गल तां मिठी है वह हड़प कर ली ते कौड़ा कौड़ा थूं, जिहड़ी गल सानूं पसंद ना आई उह छड्ड दित्ती। इदां दे सिख नहीं बनना, गुरु का हरेक हुक्म मनना है, यह नहीं जिहड़ा अपने फिट बैठे चेती रखना। जिहड़ियां गल्लां ते सानूं फिट बहिंदियां ने उह ते असीं फटाफट बना लैंदे आ। मेरे वर्गा दस्तार इस तों वी वड्डी सजा सकदा है, चोला इस तों वी वड्डा पा सकदा है, किरपान इस तों वी वड्डी लै सकदा है, सौखा है ना। पर जदों गुरु कहिंदा सिखा अपनी मत नूं तूं गुरु दे हवाले कर ताकि गुरमत बन जाए, उदों असीं कन्ना चुंगलों पा लैंदे। जदों मेरा मालक कहिंदा अपनी सुरत दा विआह कर दे कोई शब्द नाल, इह शब्द नाल ही लगी रहे, शब्द सुरत इक हो जाए, उदों साडी सुरत ते होर पासे लगी रहिंदी है। मेरे मालक ने गल समझाई केवल ते केवल बाहरी तौर ते नहीं सिख बन के रहना, सतगुरु दा हुक्म पूरी दा पूरा मनना है। मैनू कह लैण देना साडे विच्चों शायद कोई भी ना होवेगा जिहनूं इह गल ना पता होवे कि मेरा मालक कहिंदा खंडे बाटे दी पौहण छकणी है, पता है ना सारिआं नूं। ते जिन्हां ने ते अमृत छक लिया उह ते मुबारक है, जिन्हां ने सुनों तो बाद हुण भी मन नहीं बनाया हुण वो ये साखी वेखण मेरा मालक की कहेगा। ये असीं सारे चाहुंदे आ सानूं सिख कहो, पर असीं गुरु दे पूरे हुकम ते मनदे कोई नहीं। अगली गल, कईआं ने मेरे वर्गिआं ने अमृत पान कीता भी होवेगा ते उदों मेरे मालक ने पंजां प्यारिआं दे राहीं कोई रहत विच समझाई सी ना, ते कई कहिंदे अमृत छकिआ जी पर रह विच ढिल्ले आ सी। इहदा मतलब असीं इस इतिहास तक सिख नहीं रहे। मेरे मालक ने फोके जे सिख नहीं सी बनाए, सतगुरु दा ढंग बड़ा निराला सी। आप जी ने सुनी होएगी ये गाथा, मैं संखेप विच करा, मेरे मालक ने खोते उत्ते शेर की खल पा के भी छड्डिआ सी ना। थोड़े देर ही डरे ना लोकी शेर है शेर है, ते जदों एक खोता बोलिया उहनूं वेख के भी बोलन लग पिया ते सारा पाज उभर गया। उहदे उत्तों उह खल उतार के लै आए सी सतगुरु जी दे कोल ते हसदे सी सारे, सतगुरु जी किहने मजाक कीता खोते उत्ते शेर दी खल पाई सी, असीं ते ऐवें डरी गए। ते हजूर ने उहदे गल कही सी भी असीं पुआए सी,
ਇਸ ਖੋਤੇ ਉੱਤੋਂ ਤਾਂ ਸ਼ੇਰ ਦੀ ਖਾਲ ਲਾ ਲਈ, ਕਿਤੇ ਕੁਝ ਰਹਿ ਤੇ ਨਹੀਂ ਗਏ, ਕੁਝ ਰਹਿ ਤੇ ਨਹੀਂ ਗਏ। ਉਹ ਇਸ਼ਾਰਾ ਕਿਹਨਾਂ ਵੱਲ ਸੀ? ਉਹ ਇਸ਼ਾਰਾ ਉਹਨਾਂ ਵੱਲ ਸੀ ਜਿਨ੍ਹਾਂ ਨੇ ਉੱਪਰੋਂ ਉੱਪਰੋਂ ਤੇ ਸਿੱਖੀ ਭਾਵੇਂ ਧਾਰਨ ਕਰਨ ਦਾ ਇੱਕ ਰੂਪ ਬਣਾਇਆ, ਪਰ ਅੰਦਰੋਂ ਗੁਰੂ ਦਾ ਸੁਨੇਹਾ ਨਹੀਂ ਸੀ ਪੂਰੀ ਤਰ੍ਹਾਂ ਮੰਨਿਆ। ਮੇਰੇ ਮਾਲਕ ਚਾਹੁੰਦੇ ਨੇ ਇਹ ਨਾ ਹੋਵੇ ਜਿਨ ਮਨ ਹੋਰ ਮੁਖ ਹੋਰ, ਸੇ ਕਾਂਡੇ ਕੱਚਿਆ ਕਿਤੇ ਕੱਚੇ ਨਾ ਰਹਿ ਜਾਣ। ਹਜ਼ੂਰ ਦੇ ਚਾਹੁੰਦੇ ਖਾਲਸੇ ਬਣ ਜਾਣ, ਖਾਲਸ ਹੋਏ, ਅੰਦਰੋਂ ਵੀ ਨਿਰਮਲ ਹੋਣ ਤੇ ਬਾਹਰੋਂ ਵੀ ਨਿਰਮਲ ਹੋਣ। ਮੇਰੇ ਮਾਲਕ ਨੇ ਇਹ ਗੱਲਾਂ ਆਪਣੇ ਇੱਕ ਇਤਿਹਾਸ ਦੇ ਰਾਹੀਂ ਸਮਝਾਈਆਂ। ਮਾਲਕ ਉੱਚਾ ਆਚਰਣ ਪੈਦਾ ਕਰਦਾ ਹੈ, ਦਸਤਾਰ ਉੱਚੇ ਆਚਰਣ ਦੀ ਨਿਸ਼ਾਨੀ ਹੈ ਵੀ ਇੱਜ਼ਤ ਵਾਲਾ ਇਨਸਾਨ ਹੈ ਇਹ, ਕਿਰਪਾਨ ਨਿਸ਼ਾਨੀ ਹੈ ਵੀ ਅਣਖ ਵਾਲਾ ਬੰਦਾ ਹੈ। ਐਵੇਂ ਨਹੀਂ ਇਹਨੂੰ ਕੋਈ ਖਰੀਦ ਸਕਦਾ ਹੈ, ਇਹਦੀ ਜ਼ਮੀਰ ਮਰੀ ਹੋਈ ਨਹੀਂ ਹੈ, ਇਹ ਵਿਕਾਊ ਬੰਦਾ ਨਹੀਂ ਹੈ। ਹਰੇਕ ਚੀਜ਼ ਮੇਰੇ ਮਾਲਕ ਨੇ ਬਖਸ਼ਿਸ਼ ਕੀਤੀ ਵੀ ਇਹਦਾ ਆਚਰਣ ਸਾਹਮਣੇ ਆਵੇ। ਗੁਰੂ ਸੱਤ ਪੈਦਾ ਕਰਦਾ ਹੈ, ਗੁਰੂ ਸੰਤੋਖ ਪੈਦਾ ਕਰਦਾ ਹੈ। ਯਾਦ ਰੱਖਣਾ, ਪੈਦਾ ਉਹੀ ਕਰ ਸਕਦਾ ਜਿਹਦੇ ਕੋਲ ਆਪਣੇ ਕੋਲ ਸੰਤੋਖ ਹੋਵੇ, ਆਪਣੇ ਕੋਲ ਸੰਤੋਖ ਹੋਵੇ। ਇਤਿਹਾਸ ਦੇ ਪੰਨੇ ਬੋਲਦੇ ਨੇ ਜਿਸ ਵੇਲੇ ਅੰਮ੍ਰਿਤ ਪਾਨ ਕਰਨ ਦੀ ਗੱਲ ਆਉਂਦੀ ਹੈ ਨਾ, ਉਦੋਂ ਕਈ ਪਹਾੜੀ ਰਾਜੇ ਵੀ ਆ ਗਏ ਸਨ। ਉਹਨਾਂ ਨੇ ਆ ਕੇ ਕਿਹਾ ਸੀ ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਤੁਹਾਨੂੰ ਗੁਰੂ ਮੰਨ ਲੈਂਦੇ, ਪਰ ਸਾਡੀਆਂ ਕੁਝ ਸ਼ਰਤਾਂ ਹੈ, ਸਾਡੀਆਂ ਕੁਝ ਸ਼ਰਤਾਂ ਹੈ। ਸ਼ਰਤਾਂ ਇਹ ਹੈ ਵੀ ਅਸੀਂ ਇਹਨਾਂ ਨਾਲ ਰਲ ਕੇ ਨਹੀਂ ਅਸੀਂ ਅੰਮ੍ਰਿਤ ਪਾਨ ਕਰਨਾ, ਸਾਡੇ ਵਾਸਤੇ ਇੱਕ ਅਲੱਗ ਪੰਕਤੀ ਬਣਾਈ ਜਾਏ, ਅਸੀਂ ਇਹਨਾਂ ਦਾ ਜੂਠਾ ਕਿਵੇਂ ਖਾਵਾਂ? ਅਸੀਂ ਤੁਹਾਡੀ ਸੰਗਤ ਵਿੱਚ ਬੈਠ ਸਕਦੇ ਹਾਂ, ਪਰ ਸਾਡੇ ਵਾਸਤੇ ਅਲੱਗ ਇੰਤਜ਼ਾਮ ਕੀਤਾ ਜਾਏ ਕਿ ਸਾਡੇ ਘਰ ਕੰਮ ਕਰਨ ਵਾਲੇ ਨੇ, ਅਸਲੇ ਰਾਜੇ ਮਹਾਰਾਜੇ, ਸਾਡਾ ਮਾਣ ਤਾਣ ਬਣਿਆ ਰਹਿਣਾ ਚਾਹੀਦਾ। ਅਸੀਂ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕ ਲਵਾਂਗੇ, ਪਰ ਇਹਨਾਂ ਨਾਲ ਬੈਠ ਕੇ ਨਹੀਂ ਛਕਣਾ, ਸਾਡੀਆਂ ਕਤਾਰਾਂ ਅਲੱਗ ਲਗਾਈਆਂ ਜਾਣ। ਮੇਰੇ ਮਾਲਕ ਨੇ ਕਿਹਾ ਸੀ ਦਰਵਾਜ਼ਾ ਖੁੱਲ੍ਹਿਆ ਤੂੰ ਜਾ ਸਕਦੇ ਹਾਂ, ਤੁਹਾਡੀ ਲੋੜ ਨਹੀਂ ਮੈਨੂੰ, ਮੈਂ ਤੇ ਵਿਤਕਰੇ ਬਣਨ ਵਾਸਤੇ ਨਹੀਂ ਆਇਆ, ਮੈਂ ਤੇ ਇੱਕ ਕਰਨ ਵਾਸਤੇ ਆਇਆ ਹੈ। ਅੰਮ੍ਰਿਤ ਦੀ ਦਾਤ ਉਹਨੇ ਪ੍ਰਾਪਤ ਹੋਏਗੀ ਜੋ ਮੇਰ ਤੇਰ ਖਤਮ ਕਰੇਗਾ ਵਿਸਰ ਗਈ ਸਭ ਤਾਤ ਪਰਾਈ। ਜਦ ਤੇ ਸਾਧ ਸੰਗਤ ਮੋਹੇ ਪਾਈ, ਨਾ ਕੋ ਬੈਰੀ ਨਹੀਂ ਵਿਗਾਨਾ, ਜਿਹੜਾ ਇਹਦੇ ਤੇ ਪਹਿਰਾ ਦੇਗਾ। ਤੁਸੀਂ ਆਪਣੇ ਆਪ ਨੂੰ ਉੱਚੇ ਤੇ ਦੂਜਿਆਂ ਨੂੰ ਨੀਵੇਂ ਸਮਝ ਰਹੇ ਹੋ, ਇਹ ਤੇ ਖਤਮ ਕਰਨਾ ਹੈ। ਉਹਨਾਂ ਨੇ ਫਿਰ ਇੱਕ ਗੱਲ ਕਹੀ ਸੀ ਉਹਨਾਂ ਨੇ, ਤੁਸੀਂ ਇਹਨਾਂ ਕਰਕੇ ਸਾਨੂੰ ਛੱਡ ਰਹੇ ਹੋ? ਜਿਹੜਾ ਧਿਆਨ ਮਾਰ ਕੇ ਵੇਖੋ, ਸਾਡੇ ਕੋਲ ਹੈ ਹੀਰੇ, ਸਾਡੇ ਕੋਲ ਹੈ ਸੋਨਾ ਚਾਂਦੀ, ਅਸੀਂ ਤੁਹਾਨੂੰ ਭੇਟਾ ਕਰਾਂਗੇ ਸੋਨਾ ਚਾਂਦੀ ਹੀਰੇ, ਸਾਡੇ ਕੋਲ ਹੈ ਹਾਥੀ ਤੇ ਘੋੜੇ, ਅਸੀਂ ਹਾਥੀ ਘੋੜੇ ਤੁਹਾਨੂੰ ਭੇਟ ਕਰਾਂਗੇ, ਸਾਡੇ ਕੋਲ ਹੈ ਜ਼ਮੀਨ, ਅਸੀਂ ਜ਼ਮੀਨਾਂ ਤੁਹਾਨੂੰ ਭੇਟ ਕਰਾਂਗੇ, ਇਹ ਕਮਲੇ ਤੁਹਾਨੂੰ ਕੀ ਦੇਣਗੇ? ਇਹ ਗੱਲ ਕਹਿ ਦਿੱਤੀ ਸੀ ਉਹਨਾਂ ਨੇ, ਤੁਸੀਂ ਇਹਨਾਂ ਕਰਕੇ ਸਾਨੂੰ ਛੱਡ ਰਹੇ ਹੋ? ਮੇਰੇ ਮਾਲਕ ਨੇ ਇਹ ਗੱਲ ਕਹਿ ਦਿੱਤੀ ਸੀ, ਮੈਨੂੰ ਤੁਹਾਡੇ ਸੋਨੇ ਚਾਂਦੀ ਦੀ ਲੋੜ ਨਹੀਂ, ਮੈਨੂੰ ਤੁਹਾਡੇ ਘੋੜੇ ਹਾਥੀਆਂ ਦੀ ਲੋੜ ਨਹੀਂ, ਮੈਨੂੰ ਤੁਹਾਡੇ ਹੀਰਿਆਂ ਦੀ ਲੋੜ ਨਹੀਂ, ਤੁਹਾਡੀ ਜ਼ਮੀਨ ਦੀ ਲੋੜ ਨਹੀਂ, ਤੁਸੀਂ ਇੱਥੋਂ ਜਾ ਸਕਦੇ ਹੋ, ਮੈਨੂੰ ਤੇ ਇਹੀ ਬੜੇ ਪਸੰਦ ਨੇ। ਸੰਤੋਖ ਹੈ ਮੇਰੇ ਮਾਲਕ ਵਿੱਚ। ਉਹਨਾਂ ਦੇ ਜੀਵਨ ਵਿੱਚ ਲਾਲਚ ਨਹੀਂ ਹੈ, ਉਹਨਾਂ ਦੇ ਜੀਵਨ ਵਿੱਚ ਲਾਲਚ ਨਹੀਂ ਹੈ। ਯਾਦ ਰੱਖਣਾ, ਮੇਰੇ ਮਾਲਕ ਗੁਰਬਾਣੀ ਵਿੱਚ ਕਹਿੰਦੇ ਨੇ ਸੰਤੋਖ ਤੋਂ ਬਿਨਾਂ ਕੋਈ ਰਾਜ ਹੀ ਨਹੀਂ ਸਕਦਾ। ਆ ਬਹੁਤੇ ਐਸੇ ਨੇ ਜਿਹਨਾਂ ਚ ਸੰਤੋਖ ਨਹੀਂ, ਉਹਨਾਂ ਨੂੰ ਖਰੀਦਿਆ ਜਾਂਦਾ ਹੈ, ਖਰੀਦਿਆ ਜਾਂਦਾ ਹੈ। ਮੈਂ ਤੇ ਬੜਾ ਹੈਰਾਨ ਹੋ ਜਾਂਦਾ ਜਦੋਂ ਇਹੋ ਜਿਹੀਆਂ ਖਬਰਾਂ ਪੜ੍ਹਦੇ ਹਾਂ ਵੀ ਕਈਆਂ ਨੇ ਕਿਹਾ ਕਿ ਜੇ ਤੁਸੀਂ ਸਾਡਾ ਧਰਮ ਅਪਣਾ ਲਓਗੇ ਨਾ ਤੁਹਾਡੇ ਬੱਚੇ ਨੂੰ 10ਵੀਂ ਤੱਕ ਪੂਰੀ ਪੜ੍ਹਾਈ ਕਰਾਈ ਜਾਏਗੀ, ਤੇ ਜਿਹਨਾਂ ਦਾ ਸੰਤੋਖ ਨਾ ਹੋਵੇ ਉਹ ਵਿਕਾਊ ਬਣ ਜਾਇਆ ਕਰਦੇ ਨੇ। ਹੈ ਨਾ ਸੱਚਾਈ ਇਹ? ਅਸੀਂ ਛੋਟੇ ਛੋਟੇ ਲਾਲਚ ਕਰਕੇ ਤੁਹਾਡੇ ਬੱਚੇ ਨੂੰ ਵਿਦੇਸ਼ ਚ ਭੇਜ ਦੇਵਾਂਗੇ ਜੀ, ਮਨੁੱਖ ਡੋਲ ਜਾਂਦਾ ਹੈ।
क्यों? क्योंकि संतोख नहीं, जिदे अंदर संतोख नहीं, भावे जिन्ना मर्जी पैसा आवे, भुखे दा भुखा ही रहेगा। मेरे मालिक ने सिखां अंदर संतोख भरिया, उन्होंने अपने जीवन में संतोख है। इस करके बहुत अपने आप को उच्चा समझ के जे कि हीरा भी रखिया ना सतगुरु के अगे, बहादुर शाह वर्गिया जा होर बादशाह ने मेरे मालिक ने चौके ना नदी खिड़ दिता से, वह बड़ा हैरान होया भी मैं ते बड़ा माण किया कह के, वाह भी वाह, तू ते बड़ा कीमती हीरा भेट किया है, मैनू कोई खास सत्कार देने चुके पिछे नदी में चुगा मारिया। यह संतोख वाला ही बंदा कर सकता, दूजे नहीं कर सकते। सतगुरु के इस जीवन राही सिखा ने भी संतोख अपने जीवन में भरिया। 8 महीने का घेरा एवें नहीं दिसया जाता, खाण पीण कुछ नहीं, पीन पानी नहीं। सोहन सिंह सीतल जी लिखते ने 10,000 सन अंदर जिस वेले बाहर निकले घेरे तो बाद 500 सिंह नाल आया, 500 10,000 विचों किन्ने 500 ते बाकी कई शहीद हुए, कई भुख करके, कई तिहाए करके, पर वो सारे हालात वेख के उन्हें 500 सिंह ने गुरु का साथ छड़ दिता? नहीं नहीं, वो भुखे रह के प्यासे रह के भी वो गुरु लई सब कुछ अपना आप कुर्बान करने वास्ते तैयार बैठे ने। उसका कारण यह कि जीवन में संतोख है उन्होंने जीवन में। इस करके किसी सिख नूं कोई खरीद नहीं सकिया, खरीद नहीं सकिया। उन्होंने अगे पटावा भी रखिया गई, जमीन भी, नवाबिया भी दिखाई गई, जुत्ती की नोक से ठुकरा के खालसे ने कहा सू खरीद नहीं सकते, क्योंकि सतगुरु ने साडे अंदर संतोख ही इन्ना भर दिता है कि वे वे राजे साडे सामने भिखारी ने, कुछ भी नहीं है। यह मेरे मालिक की रहमत है। सतगुरु ने सत संतोख दया दिती खालसे, और दया जिदे विच होवे वही किसी नूं दया दे सकता है ना। सतगुरु दे जीवन विच झलक लवां, कई बारी हालात ऐसे होंदे ने मनुख बेबस हो जाता। एक कवि है जिहदा नाम है हीर, महान कोश दे विच हीर नूं देखो, उहदे विचों तुहानूं एक घटना लिखी हुई मिल जाएगी। कई बार ख्याल आता भी कितों कह रहे हैं गल। महान कोश ज्ञानी कान सिंह नाभा का लिखा हुआ शब्द कोश है, तुम वो तो देख सकते हो, हीर लभ लेना। वो एक चंगा कवि है पर गरीबों के घर पलिया, हालात ऐसे ने उहदे कोल कपड़े चंगे नहीं, हालात ऐसे ने ਉਹਦੀ ਦਿੱਖ ਜਿਹੜੀ ਹੈਗੀ ਹੈ ਉਹ ਅਮੀਰਾਂ ਵਰਗੀ ਨਹੀਂ, ਇੰਜ ਲੱਗਦਾ ਇਹ ਫਕੀਰ ਜਿਹਦੇ ਕੋਲ ਕੁਛ ਵੀ ਨਹੀਂ ਹੈ, ਪੈਰੀ ਜੋੜਾ ਵੀ ਚੱਜਦਾ ਨਹੀਂ। ਉਹਨੇ ਜਦੋਂ ਤੇ ਕੀਤਾ ਕਈ ਥਾਵਾਂ ਤੇ ਜਾ ਕੇ ਵੀ, ਕਵੀ ਸੁਮੇਲਨ ਹੈ ਮੈਂ ਆਪਣੀਆਂ ਕਵਿਤਾਵਾਂ ਸਾਹਮਣੇ ਰੱਖਾਂ, ਪਰ ਉਹਦੇ ਕੱਪੜੇ ਆਦਤ ਨੂੰ ਵੇਖ ਕੇ ਕੋਈ ਉਹਨੂੰ ਧੱਕੇ ਮਾਰਦਾ ਹੈ, ਕੋਈ ਕਹਿੰਦਾ ਠੀਕ ਹੈ ਤੂੰ ਪਹਿਲਾਂ ਪਹਿਲਾਂ ਆ ਜਾ ਆ ਰਹੀ, ਮਾੜਾ ਮੋਟਾ ਸਮਾਂ ਉਹਦਾ ਸਤਿਕਾਰ ਨਹੀਂ ਪਾਉਂਦਾ। ते हालात दिन प्रतिदिन बदतर होंदे चले गए। दूसरा काम वो बहुत कर ना सकिया, इथों तक हालत आ गई कि लोकी नूं दरिद्र कहन लग पए, ये दरिद्र है जिहड़ा इहदे नाल रहेगा उहनूं भी प्रकोप आएगा, वह भी भुखा मरेगा। भरा छड्ड गए, रिश्तेदार छड्ड गए। वैसे भी मेरे मालिक कहिंदे ना भी जदों कोई निर्धन हुंदा है ना उदों वो अपने आप ही छड़ के लड़ जाते, जो किस को 4 पैसे हो सारे आले दुआले घेर के बहने ने, पर निर्धन तो हर कोई छड़ता है ना। हुण वेख्या भी इहदे कोल ते कुछ है ही नहीं, एक साडे कोल मंग ही ना लवे, सारिआं ने नाता तोड़ दिता। इत्थों तक भी घर दे विच प्रशादा पाणी पकड़ना भी मुश्किल हो गया। जतन करदा है राजे महाराजियों ने कि किथे अपने दरबार विच वारना, आम शहरियां विच भी उह धक्के पैंदे ने। एक दिन बैठा सोचता है, रब्बा जे तू मेरे च हुनर पाया है ते घटो घट ये संसार के सामने उजागर करन दा मौका ते बस
मेरे कोई होर काम कार कर लू भी नहीं, इधर से मैं भी भुखा मरांगा, मेरे बच्चे भुखे मर जाएंगे, मेरी घर वाली भुखी मर जाएगी, मैं की करा। कोलो एक सिख लंघ दे, उन्हें पूछ रहे तू उदास क्यों है, कौन है तू? उन्हें एक गल की थी कि ना मैं एक अभागा कवि हाँ। आप अपने आप को कहना मैं एक अभागा कवि हाँ। वो कह लगे भले तू अपने आप को अभागा क्यों कहने, कहना कोई सुनने को तैयार नहीं। उदो सिख ने कहा फिर मैं तेन दसा जे तू अभागे तो सुभागा बनना चाहना है तू इथे ना जा, तू धन गुरु गोबिंद सिंह साहब के दरबार जा, उथे वड्डे वड्डे अभागे सुभागे बन जाते ने, उथे तेन धक्के नहीं पैणगे, उथे तेरे हुनर का मुल पाया जाएगा, तू उथे जा। हुण इहदे मन विच गल आई, मैं जाके देख रहा है। इतिहास कहता यह पहुंचिया सतगुर के दरबार में पुछदा पछाउंदा, सतगुर के दरबार के बवंजा चंगे चंगे कवि होया करते सन, यह इतिहास कहता है। ते उन्हां दा रहन सहन एक शहाना होया करता है, हाथी घोड़े तक भी सतगुर की कवियां नूं दिंदे रहे है। हुण इह पहुंचिया उत्थे दरबार लग्या होया है, जिवें इत्थे सकत्तर की सेवा की जा रही है उत्थे भी कोई ना कोई संचालन होएगा। एक कवि उत्थे रचना पढ़ रहा है, हुण उहदी दस्तार बहुत वधिया है, उहदा लिबास बड़ा वधिया है, उच अमीरी झलक पै रही है। यह अपने कप्पिआं नूं वेखदा पाटे करदा, इत्थे दा सिद्धा सिद्धा करदा है, हौसला जा करके बह जांदा है, कहिंदा इत्थे मैनूं किहने पुछणा है, इत्थे ते बड़े महान महान अमीर कवि ने। ते जिस वेले उन्हें कविता की, मेरे मालक ने सोने दियां मोहरां जिहड़ियां हैगियां ने तां कवि सी उहनूं भेंट कर दित्तियां, इहदा अंदर दा लालच बोल उठिया सोने दियां मोहरां, जे किते मैनूं भी समां मिल जाए सोने दियां मोहरां ना सन, कुछ तां कुछ देणगे ना। उह लालच ने उह शर्म पासे करके ਉਹ ਜਿਹੜਾ ਸੰਚਾਲਨ ਸੀ ਉਹਦੇ ਕੋਲ ਪਹੁੰਚ ਕੀਤੀ, ਕਹਿਣ ਲੱਗਾ ਵੀ ਮੈਂ ਵੀ ਕਵੀ ਹਾਂ, ਵੀ ਮੈਨੂੰ ਵੀ ਸਮਾਂ ਮਿਲ ਸਕਦਾ। ਸਤਿਗੁਰ ਦੀ ਆਗਿਆ ਤੋਂ ਬਿਨਾਂ ਕਿਸ ਨੂੰ ਸਮਾਂ ਨਹੀਂ ਸੀ ਦਿੱਤਾ ਜਾਂਦਾ। ਉਹ ਕਹਿਣ ਲੱਗੀ ਤੂੰ ਬੈਠ, ਮੈਂ ਪੁੱਛ ਲੈ। ਸਤਿਗੁਰ ਜੀ ਕੋਲ ਗਏ, ਸਤਿਗੁਰ ਨੇ ਇਸ਼ਾਰਾ ਦਿੱਤਾ, ਇਹ ਦੇਖਦਾ ਹੈ ਵੀ ਉਹ ਕੀ ਜਵਾਬ ਆਉਂਦਾ ਹੈ। ਇਹਦੇ ਕੋਲ ਪਹੁੰਚਿਆ ਇੱਕ ਸਿੱਖ, ਕਹਿਣ ਲੱਗੇ ਵੀ ਤੁਹਾਨੂੰ ਸਮਾਂ ਦਿੱਤਾ ਜਾਏਗਾ, ਬਾਅਦ ਵਿੱਚ ਤੁਹਾਨੂੰ ਸਮਾਂ ਦਿੱਤਾ ਜਾਏਗਾ, ਤੁਸੀਂ ਹਲੇ ਬੈਠੋ। ਉਹਨਾਂ ਦੇ ਦੋ ਕਾਰਨ ਹੈ, ਇੱਕ ਤੇ ਉਹ ਸਾਰਿਆਂ ਨੂੰ ਸੁਣ ਲਵੇ ਵੀ ਇੱਥੇ ਕਿਹੜੇ ਸਿਧਾਂਤ ਦੀ ਗੱਲ ਕਰਨੀ ਨੂੰ ਸਮਝ ਆ ਜਾਏ, ਕਿੱਥੇ ਕੱਚੀ ਗੱਲ ਨਾ ਕਰ ਜਾਏ। ਦੂਜੀ ਸਤਿਗੁਰ ਦੀਆਂ ਸਤਿਗੁਰ ਹੀ ਜਾਣਦਾ ਹੈ। ਹੁਣ ਉਹਨੇ ਸੋਚਿਆ ਵੀ ਇੱਥੇ ਵੀ ਏਦਾਂ ਹੀ ਹੈ ਵੀ ਬਾਅਦ ਵਿੱਚ ਸਮਾਂ ਦਿੱਤਾ ਜਾਏਗਾ, ਖਬਰੇ ਕਿਹੜੇ ਸਮੇਂ ਸਮਾਂ ਦਿੱਤਾ ਜਾਏਗਾ, ਬਹਿ ਗਿਆ। ਸਤਿਗੁਰੂ ਜੀ ਇੱਕ ਸਿੱਖ ਨੂੰ ਇਸ਼ਾਰਾ ਕੀਤਾ ਤੇ ਕੁਛ ਕਿਹਾ। ਹੁਣ ਇਹ ਵੀ ਸਤਿਗੁਰੂ ਜੀ ਬਾਰੇ ਵੇਖਦਾ ਹੈ, ਇਹ ਨਹੀਂ ਲੱਗਦਾ ਕਿਤੇ ਨਾ ਨਾ ਕਰਦਾ, ਕਦੇ ਆਪਣੇ ਕੱਪੜੇ ਨੂੰ ਲੁਕਾਉਂਦਾ, ਕਦੇ ਹੋਰ ਕਰਦਾ। ਹੁਣ ਜਦੋਂ ਇਸ਼ਾਰਾ ਕੀਤਾ ਹੀ ਨਹੀਂ ਵੀ ਦੇਖ ਲਿਆ ਵੀ ਸਤਿਗੁਰੂ ਨੇ ਕਿਸੇ ਸਿੱਖ ਨੂੰ ਕਿਹਾ ਕਿ ਸਿੱਖ ਮੇਰੇ ਵੱਲ ਨੂੰ ਹੁੰਦਾ। ਸਿੱਖ ਨੇ ਆ ਕੇ ਕਿਹਾ ਵੀ ਤੁਸੀਂ ਨਾ ਬਾਹਰ ਆਓ। ਇਹਨੇ ਕਿਹਾ ਲੈ ਵੀ ਇਹ ਵੀ ਭੇਜਣ ਲੱਗੇ ਨੇ। ਉੱਠਿਆ ਕਹਿਣ ਲੱਗਾ ਹਾਂਜੀ। ਕਹਿੰਦੇ ਕਿ ਸਤਿਗੁਰੂ ਜੀ ਨੇ ਕਿਹਾ ਵੀ ਤੁਸੀਂ ਪੁੱਛ ਗਏ। ਉਹ ਸੋਚਣ ਲੱਗ ਪਿਆ ਵੀ ਕਿੰਨੀ ਦੂਰ ਤੋਂ ਤੁਰ ਕੇ ਆਇਆ, ਛੱਡਿਆ ਤੇ ਕੁਛ ਨਹੀਂ, ਵੀ ਸਤਿਗੁਰ ਨੇ ਇਹਨੂੰ ਕਿਹਾ ਵੀ ਮੇਰੇ ਚਿਹਰੇ ਨੂੰ ਵੇਖ ਕੇ ਵੀ ਇਹਨੂੰ ਭੁੱਖ ਲੱਗੀ ਹੈ। ਕਹਿ ਤੇ ਕੁਛ ਨਹੀਂ ਸਕਿਆ, ਮੂੰਹ ਥੱਲੇ ਕਰ ਦਿੱਤਾ। ਉਹ ਕਹਿਣ ਲੱਗਾ ਪਹਿਲਾਂ ਪ੍ਰਸ਼ਾਦਾ ਛੱਕ, ਪ੍ਰਸ਼ਾਦਾ ਛੱਕ ਲਿਆ। ਹੁਣ ਬਿਰਤੀ ਤੇ ਨਾ ਮੈਂ ਅੰਦਰ ਜਾਵਾਂ, ਕੋਈ ਕਵਿਤਾ ਸੁਣਾਵਾਂ। ਉੱਠਿਆ ਸਿੱਖ ਨੇ ਫਿਰ ਰੋਕ ਲਿਆ, ਕਹਿੰਦੇ ਠਹਿਰੋ, ਸਤਿਗੁਰ ਨੇ ਇੱਕ ਹੋਰ ਹੁਕਮ ਕਿਹਾ। ਹਾਂਜੀ ਦੱਸੋ। ਕਹਿੰਦਾ ਮੇਰੇ ਨਾਲ ਆਓ, ਇੱਕ ਸੋਹਣਾ ਜਿਹਾ ਲਿਬਾਸ, ਸੋਹਣੀ ਜੀ ਦਸਤਾਰ,
ਉਹਨੂੰ ਕੀਤੀ। ਕਹਿੰਦੇ ਸਤਿਗੁਰੂ ਜੀ ਕਹਿੰਦੇ ਜਿਵੇਂ ਬਾਕੀ ਕਵੀ ਇੱਕ ਸੱਜ ਧਰ ਦੇ ਨਾਲ ਆਪਣੀ ਰਚਨਾ ਪੜ੍ਹ ਰਹੇ ਨੇ, ਤੁਸੀਂ ਵੀ ਉਸੇ ਢੰਗ ਨਾਲ ਪੜ੍ਹ ਸਕੋ। ਕਿਤੇ ਤੁਹਾਡੇ ਮਨ ਵਿੱਚ ਇਹ ਖਿਆਲ ਨਾ ਆਵੇ ਤੇ ਦੂਜਿਆਂ ਦੇ ਮਨ ਵਿੱਚ ਇਹ ਖਿਆਲ ਨਾ ਆਵੇ ਤੁਸੀਂ ਆਹ ਲਿਬਾਸ ਪਾਓ, ਇਹ ਤੁਹਾਡਾ ਹੀ ਹੈ। ਜਦੋਂ ਉਹਨੂੰ ਸਜਾਇਆ ਨਾ, ਉਹ ਆਪਣੇ ਨਾਲ ਗੱਲ ਕਰਦਾ, ਮੇਰੇ ਪਾਟੇ ਕੱਪੜਿਆਂ ਨੂੰ ਵੇਖ ਕੇ ਧੱਕੇ ਮਾਰਨ ਵਾਲੇ ਤੇ ਬਹੁਤ ਸਨ, ਇੱਕ ਐਸਾ ਦਰਬਾਰ ਹੈ ਜਿਹਨੇ ਮੇਰੇ ਪਾਟੇ ਕੱਪੜੇ ਵੇਖ ਕੇ ਧੱਕੇ ਤੇ ਨਹੀਂ ਮਾਰੇ, ਸਗੋਂ ਮੇਰੇ ਕੱਪੜੇ ਹੀ ਬਦਲ ਦਿੱਤੇ ਰਾਜਿਆਂ ਮਹਾਰਾਜਿਆਂ ਵਰਗੇ। ਅੰਦਰ ਗਿਆ, ਜਦੋਂ ਉਸਨੂੰ ਕਿਹਾ ਰਚਨਾ ਸੁਣਾਉਣ ਵਾਸਤੇ, ਰਚਨਾ ਹਜੇ ਸੁਣਾਉਣਾ ਸ਼ੁਰੂ ਕਰਨੀ ਲੱਗਾ ਸੀ, ਮੇਰੇ ਮਾਲਕ ਨੇ ਰੋਕ ਦਿੱਤਾ। ਸਤਿਗੁਰ ਕਹਿਣ ਲੱਗੇ ਇਹ ਪਹਿਲੀ ਵਾਰ ਆਏ ਨੇ, ਇਹਨਾਂ ਦਾ ਮਾਣ ਸਨਮਾਨ ਪਹਿਲਾਂ ਕਰਨਾ ਹੈ। ਸਤਿਗੁਰ ਜੀ ਨੇ ਉੱਥੋਂ ਕੁੱਝ ਸੋਨੇ ਦੀਆਂ ਮੋਹਰਾਂ, ਕੁੱਝ ਚਾਂਦੀ ਆਦਿਕ ਦੀਆਂ ਮੋਹਰਾਂ ਜੋ ਵੀ ਸਨ, ਹੋਰ ਬੜਾ ਕੁਛ ਉਹਨੂੰ ਪਹਿਲਾਂ ਭੇਟ ਕਰ ਦਿੱਤਾ ਵੀ ਇਹ ਦਰਬਾਰ ਵੱਲੋਂ ਤੁਹਾਡਾ ਸਨਮਾਨ ਹੈ ਕਿ ਤੁਸੀਂ ਆਪਣੇ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਹੋ। ਉਹਨੇ ਹੱਥ ਵਿੱਚ ਵੇਖੀਆਂ ਸੋਨੇ ਦੀਆਂ ਮੋਹਰਾਂ, ਉਹਨੇ ਵੇਖਿਆ ਚਾਂਦੀ ਦੀਆਂ ਮੋਹਰਾਂ, ਉਹਨੇ ਵੇਖਿਆ ਕੀਮਤੀ ਵਸਤਰ, ਉਹਨੇ ਸਭ ਕੁਝ ਵੇਖਿਆ ਤੇ ਅੱਖਾਂ ਭਰ ਆਈਆਂ, ਉਹਨੇ ਸਾਰਾ ਕੁਝ ਉੱਥੇ ਰੱਖਿਆ ਤੇ ਜਿੱਥੇ ਕਵਿਤਾ ਸੁਣਾਉਣੀ ਸੀ ਉਹ ਥਾਂ ਛੱਡ ਕੇ ਤੇ ਸਤਿਗੁਰ ਦੇ ਸਾਹਮਣੇ ਆ ਕੇ ਖੜਾ ਹੋ ਗਿਆ। ਸਾਹਮਣੇ ਆ ਕੇ ਤੇ ਡੰਡ ਮਾਰਨ ਲੱਗ ਪਿਆ। ਡੰਡ ਮਾਰ ਕੇ ਜਿਵੇਂ ਭਲਵਾਨ ਥਾਪੀ ਦਿੰਦੇ ਨੇ ਨਾ ਆਪਣੇ ਮੋਢਿਆਂ ਤੇ, ਉਹ ਥਾਪੀਆਂ ਦੇਣ ਲੱਗ ਪਿਆ। ਤੇ ਇੱਕ ਸਿੰਘ ਨੇ ਕਿਹਾ ਵੀ ਤੁਸੀਂ ਕਵੀ ਹੈ, ਸਰੀਰ ਵੀ ਤੁਹਾਡਾ ਮਾੜ ਭੁਜਿਆ, ਤੁਸੀਂ ਭਲਵਾਨਾਂ ਵਾਂਗੂ ਕੀ ਕਰਨ ਲੱਗ ਪਏ? ਕਿਸੇ ਸਿੱਖ ਨੇ ਇਹ ਸੋਚਿਆ ਵੀ ਤੇ ਸਤਿਗੁਰ ਦੇ ਸਾਹਮਣੇ ਥਾਪੀਆਂ ਮਾਰਦਾ ਹੈ, ਉਹਨੇ ਆਪਣੇ ਸ਼੍ਰੀ ਸਾਹਿਬ ਨੂੰ ਹੱਥ ਪਾਉਣਾ ਚਾਹਿਆ? ਮੇਰੇ ਮਾਲਕ ਨੇ ਰੋਕ ਦਿੱਤਾ ਵੀ ਪਹਿਲਾਂ ਪੁੱਛਦੇ ਲਓ, ਪੁੱਛਿਆ ਵੀ ਤੂੰ ਆ ਕੀ ਕਰਨਾ ਹੈ? ਉਹ ਕਹਿਣ ਲੱਗਾ ਦਾਤਿਆ, ਇਸ ਦਰਿਦਰੀ ਨੇ ਮੈਨੂੰ ਬਚਪਨ ਤੋਂ ਲੈ ਕੇ ਹੁਣ ਤੱਕ ਬੜਾ ਮਾਰਿਆ, ਬੜਾ ਜਲੀਲ ਕਰਵਾਇਆ ਇਸ ਵਿਦਵਾਨਾਂ ਦੀ ਸੰਗਤ ਵਿੱਚ ਮੈਨੂੰ ਵੇਖ ਕੇ ਵਿਦਵਾਨ ਹੱਸੇ ਨੇ, ਉੱਥੇ ਮੈਨੂੰ ਜਲੀਲ ਕੀਤਾ। ਰਾਜ ਦਰਬਾਰਾਂ ਵਿੱਚ ਮੈਨੂੰ ਦਰਬਾਨਾਂ ਨੇ ਧੱਕੇ ਮਾਰੇ, ਮੈਨੂੰ ਉੱਥੇ ਜਲੀਲ ਕਰਵਾਇਆ। ਸੋਹਣੇ ਕੱਪੜਿਆਂ ਵਾਲਿਆਂ ਵਿੱਚ ਮੈਨੂੰ ਅਪ ਸ਼ਬਦ ਸੁਣਾਏ, ਇਸ ਦਰਿਦਰੀ ਨੇ ਮੈਨੂੰ ਬਹੁਤ ਮਾਰਿਆ। ਅੱਜ ਮੇਰੇ ਦਾਤਿਆ, ਮੈਂ ਇਸ ਦਰਿਦਰੀ ਨੂੰ ਚੈਲੰਜ ਕਰਦਾ, ਅੱਜ ਇਸ ਦਰਿਦਰੀ ਨੂੰ ਮੈਂ ਕਹਿੰਦਾ ਤੂੰ ਆ ਮੇਰੇ ਮੁਕਾਬਲੇ ਤੇ, ਅੱਜ ਮੈਂ ਲਲਕਾਰਾ ਮਾਰਦਾ ਇਸ ਦਰਿਦਰੀ ਨੂੰ ਤੇਰੇ ਭਰੋਸੇ ਕਰਕੇ ਦਾਤਿਆ, ਕਿਉਂਕਿ ਮੈਨੂੰ ਪਤਾ ਵੀ ਹੁਣ ਇਹ ਦਰਿਦਰੀ ਮੇਰੀ ਰਹਿਣੀ ਨਹੀਂ। ਉਦੋਂ ਉਹਨੇ ਕਵਿਤਾ ਦੀਆਂ ਲੈਣਾਂ ਲਿਖੀਆਂ ਜੋ ਤੁਸੀਂ ਪੜ੍ਹ ਸਕਦੇ ਹੋ ਮਹਾਨ ਕੋਸ਼ ਦੇ ਵਿੱਚ, ਉਹਦੇ ਵਿੱਚੋਂ ਮੈਂ ਬੋਲ ਲੈਣ ਲੱਗਿਆ। ਉਹਨੇ ਫਿਰ ਕਵਿਤਾ ਪੜ੍ਹੀ, ਉਹ ਅੱਜ ਦਰਿਦਰੀ ਦੇ ਨਾਲ ਗੱਲਾਂ ਕਰ ਰਿਹਾ, ਉਹਨੂੰ ਲਲਕਾਰਾ ਮਾਰਦਾ। ਦਾਰਿਦ ਕਪੂਤ ਤੇਰੋ ਮਰਨੋ ਬਣਿਓ ਹੈ ਆਜ, ਕਰਕੇ ਸਲਾਮ ਵਿਦਾ ਹੋ ਜਾ ਕਵੀ ਹੀਰ ਸੋ, ਨਦਰ ਗੋਬਿੰਦ ਸਿੰਘ ਵਿਕਨ ਕਰਨਗੇ ਤੋਹੇ, ਟੂਕ ਟੂਕ ਹੋਏ ਗੱਡ ਦੰਦਨ ਕੇ ਤੀਰ ਸੋ, ਉਹਦੇ ਪੱਥੇ ਦੇ ਵਿੱਚ ਖਾਲੀ ਦੂਜੇ ਤੀਰ ਨਹੀਂ, ਉਹਦੇ ਕੋਲ ਦਾਂਦੇ ਵੀ ਐਸੇ ਤੀਰ ਨੇ, ਜੇ ਤੂੰ ਹੁਣ ਮੇਰੇ ਤੇ ਗਲਾਵਾ ਪਾਇਆ ਨਾ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਦਾਨਾਂ ਦੇ ਤੀਰਾਂ ਦੇ ਨਾਲ ਤੈਨੂੰ ਟੁਕੜੇ ਟੁਕੜੇ ਹੋਣਾ ਪੈ ਜਾਏਗਾ। ਚੰਗੀ ਗੱਲ ਹੈ ਤੂੰ ਪਹਿਲੇ ਹੀ ਛੱਡ ਕੇ ਚਲੇ ਜਾ, ਨਹੀਂ ਤੇ ਤੈਨੂੰ ਔਖਾ ਬੜਾ ਹੋਣਾ ਪੈਣਾ ਹੈ। ਔਰ ਇਤਿਹਾਸ ਕਹਿੰਦਾ ਮੇਰੇ ਮਾਲਕ ਨੇ ਉਹਦੀ ਝੋਲੀ ਇਸ ਢੰਗ ਨਾਲ ਭਰੀ ਕਿ ਸਾਰੀ ਉਮਰ ਉਹਨੂੰ ਕਿਸੇ ਦੇ ਅੱਗੇ ਹੱਥ ਅੱਡਣਾ ਨਹੀਂ ਪਿਆ, ਮੁੜ ਕੇ ਸਗੋਂ ਜਿਹੜਾ ਉਹਦੇ ਦਰ ਤੇ ਆਵੇ ਉਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਕਹਿ ਕੇ ਉਹਦੀ ਲੋੜ ਤੇ ਪੂਰੀ ਕਰਦਾ, ਪਰ ਮੁੜ ਕੇ ਉਹਨੂੰ ਹੱਥ ਨਹੀਂ ਫੈਲਾਉਣਾ ਪਿਆ। ਆਹ ਹੈ ਮੇਰੇ ਸਤਿਗੁਰ ਦੇ ਅੰਦਰ ਦੀ ਦਇਆ। ਇਸੇ ਦਿਆਨ ਵੇਖਿਆ ਸੰਸਾਰ ਨੇ, 9 ਸਾਲ ਦੀ ਉਮਰ ਸੀ ਉਸ ਵੇਲੇ, 9 ਸਾਲ ਦੀ ਉਮਰ ਵਿੱਚ ਰੋਂਦੇ ਹੋਏ ਜਦੋਂ ਆਏ ਸਨ,
ਸਾਡੀ ਬੋਦੀ ਖਤਰੇ ਵਿੱਚ ਹੈ, ਸਾਡਾ ਟਿੱਕਾ ਖਤਰੇ ਵਿੱਚ ਹੈ, ਸਾਡਾ ਜਨੇਊ ਖਤਰੇ ਵਿੱਚ ਹੈ, ਸਾਡਾ ਧਰਮ ਖਤਰੇ ਵਿੱਚ ਹੈ। ਮਾਲਕਾ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਰੋਲੀ ਜਾ ਰਹੀ ਹੈ, ਸਾਡੇ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ ਹੈ, ਜ਼ਬਰਦਸਤੀ ਸਾਡਾ ਧਰਮ ਤਬਦੀਲ ਕਰਾਇਆ ਜਾ ਰਿਹਾ ਹੈ। ਅਸੀਂ ਭਟਕ ਕੇ ਸਾਰੇ ਪਾਸੋਂ ਕਿਸੇ ਨੇ ਬਾਂਹ ਨਹੀਂ ਫੜੀ। ਦਾਤਿਆ ਜਿਵੇਂ ਦ੍ਰੋਪਦੀ ਦੀ ਲਾਜ ਰੱਖੀ ਸੀ ਕ੍ਰਿਸ਼ਨ ਨੇ, ਅੱਜ ਅਸੀਂ ਦ੍ਰੋਪਦੀ ਬਣ ਕੇ ਤੇਰੇ ਦਰ ਤੇ ਆਏ ਹਾਂ, ਸਾਡੀ ਇੱਜ਼ਤ ਤੂੰ ਰੱਖ ਲੈ। ਧੰਨ ਗੁਰੂ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਹਮਣੇ ਜਦੋਂ ਇਹ ਪੁਕਾਰ ਹੋਈ ਸੀ ਨਾ, ਉਦੋਂ ਮੇਰੇ ਮਾਲਕ ਨੇ ਪਰਚਾ ਪਾ ਦਿੱਤਾ ਸੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ, ਕਿਉਂਕਿ ਜਦੋਂ ਵੀ ਗੁਰਗੱਦੀ ਬਖਸ਼ਿਸ਼ ਹੋਣੀ ਹੁੰਦੀ ਸੀ ਪਹਿਲਾਂ ਇੱਕ ਇਹ ਧਿਆਨ ਵਿੱਚੋਂ ਕੱਢਿਆ ਜਾਂਦਾ। ਉਦੋਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕਿਹਾ ਸੀ, ਦਾਤਿਆ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਕੋਈ ਸਹਾਈ ਨਹੀਂ ਤੇ ਗੁਰੂ ਤੋਂ ਬਿਨਾਂ ਕੋਈ ਸਹਾਈ ਨਹੀਂ। ਇਸ ਸੰਸਾਰ ਵਿੱਚ ਇੱਕੋ ਹੀ ਹੈ ਜੋ ਇਹਨਾਂ ਦੀ ਬਾਂਹ ਪਕੜ ਸਕਦਾ, ਉਹ ਧੰਨ ਗੁਰੂ ਨਾਨਕ ਸਾਹਿਬ ਦਾ ਘਰ ਇੱਕੋ ਹੀ ਹੈ ਜੋ ਆਪਣਾ ਸਭ ਕੁਝ ਨਿਸ਼ਾਵਰ ਕਰਕੇ ਇਹਨਾਂ ਦੇ ਘਰ ਨੂੰ ਆਬਾਦ ਕਰ ਸਕਦਾ ਹੈ, ਇੱਕੋ ਹੀ ਹੈ ਜੋ ਆਪਣੇ ਘਰ ਦੀਆਂ ਖੁਸ਼ੀਆਂ ਨੂੰ ਪਾਸੇ ਕਰਕੇ ਇਹਨਾਂ ਦੀਆਂ ਘਰ ਵਿੱਚ ਖੁਸ਼ੀਆਂ ਲਿਆ ਸਕਦਾ। ਦਾਤਿਆ ਮੈਂ ਭਾਵੇਂ ਆਪਣੇ ਪਿਤਾ ਦੀ ਗੋਦ ਵਿੱਚ ਸਿਰ ਨਾ ਰੱਖ ਸਕਾਂ, ਪਰ ਇਹਨਾਂ ਦੇ ਪੋਤੇ ਇਹਨਾਂ ਦੀਆਂ ਧੀਆਂ ਆਪਣੀਆਂ ਮਾਵਾਂ ਤੇ ਪਿਤਾ ਦੇ ਗੋਦ ਵਿੱਚ ਸਿਰ ਰੱਖ ਸਕਣ। ਮੇਰੇ ਸਿਰ ਤੋਂ ਭਾਵੇਂ ਕੋਈ ਸਾਇਆ ਰਹੇ ਨਾ ਰਹੇ, ਪਰ ਇਹਨਾਂ ਦਾ ਘਰ ਵਸਦਾ ਰਹੇ। ਦਾਤਿਆ ਤੁਸੀਂ ਹੋ ਜੋ ਇਹਨਾਂ ਦੀ ਡੁੱਬਦੀ ਬੇੜੀ ਨੂੰ ਪਾਰ ਕਰ ਸਕਦੇ ਹੋ। ਇਹ ਦਿਆਈ ਹੈ ਨਾ, 9 ਸਾਲ ਦੀ ਉਮਰ ਦੇ ਵਿੱਚ ਲਗਭਗ ਇੱਕ ਨੂੰ ਨਹੀਂ, 100 ਨੂੰ ਨਹੀਂ, 1000 ਨੂੰ ਨਹੀਂ, ਲੱਖਾਂ ਨੂੰ ਨਹੀਂ, ਇੱਕ ਪੂਰੀ ਡੁੱਬਦੀ ਹੋਈ ਕੌਮ ਨੂੰ ਉਤਾਰਨ ਵਾਲਾ ਮੇਰਾ ਮਾਲਕ ਧੰਨ ਗੁਰੂ ਤੇਗ ਬਹਾਦਰ ਸਾਹਿਬ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਇਸੇ ਕਰਕੇ ਸਤਿਕਾਰਯੋਗ ਸਰਦਾਰ ਤਰਲੋਕ ਸਿੰਘ ਗੁੰਜਾ ਜੀ ਦੀ ਕਲਮ ਵਿੱਚੋਂ ਇਹ ਬੋਲ ਨਿਕਲ ਉੱਠੇ, ਕਹਿਣ ਲੱਗੇ, ਇਹ ਹਿੰਦੁਸਤਾਨ ਦੇ ਲੋਕੋ ਤੁਹਾਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਹੈ, ਇਹ ਗੱਲ ਸਮਝਿਓ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਉਪਕਾਰ ਨੂੰ ਆਪਣੇ ਅੰਦਰ ਮੰਨ ਕੇ ਵੇਖਿਓ। ਉਹਨਾਂ ਦੇ ਬੋਲ ਨੇ ਬੁੱਲੇ ਸ਼ਾਹ ਦੀ ਕਲਮ ਦੇ ਵਿੱਚੋਂ ਇੰਜ ਹੋਇਆ ਇਜ਼ਹਾਰ ਨਾ ਹੁੰਦਾ, ਜੋ ਕੁਝ ਅੱਖਾਂ ਵੇਖ ਰਹੀਆਂ ਨੇ ਐਸਾ ਕੋਈ ਪਾਸਾਰ ਨਾ ਹੁੰਦਾ, ਉਹ ਮੰਦਰਾਂ ਵਿੱਚ ਨਾ ਟਲ ਖੜਕਦੇ, ਪੂਜਾ ਲਈ ਕੋਈ ਤਿਆਰ ਨਾ ਹੁੰਦਾ, ਨਾ ਕੋਈ ਰਾਮ ਉਪਾਸ਼ਕ ਹੁੰਦਾ, ਜਪਦਾ ਕੋਈ ਮੁਰਾਦ ਨਾ ਹੁੰਦਾ, ਨਾ ਹੁੰਦੇ ਇੱਥੇ ਜਗਰਾਤੇ, ਮਾਤਾ ਦਾ ਦਰਬਾਰ ਨਾ ਹੁੰਦਾ, ਭਾਂਤ ਭਾਂਤ ਦੇ ਫੁੱਲਾਂ ਵਾਲਾ ਖਿੜਿਆ ਇਹ ਗੁਲਜ਼ਾਰ ਨਾ ਹੁੰਦਾ, ਜੇ ਗੋਬਿੰਦ ਅਵਤਾਰ ਨਾ ਹੁੰਦਾ, ਹਿੰਦ ਦਾ ਬੇੜਾ ਪਾਰ ਨਾ ਹੁੰਦਾ। ਇਹ ਮੇਰੇ ਮਾਲਕ ਦੀ ਦਇਆ ਹੈ ਜਿਸ ਕਰਕੇ ਹਿੰਦੁਸਤਾਨ ਵਸਦਾ ਹੈ। ਇਹੀ ਦਇਆ ਸਿੱਖਾਂ ਦੇ ਜੀਵਨ ਵਿੱਚ ਮੇਰੇ ਮਾਲਕ ਨੇ ਭਰੀ ਹੈ। ਵੇਖੋ, ਯੁੱਧ ਭਖਿਆ ਹੋਇਆ ਹੋਵੇ, ਸਾਡੇ ਵੀਰਾਂ ਨੂੰ ਮਾਰਨ ਵਾਸਤੇ ਕੋਈ ਆਇਆ ਹੋਵੇ ਤੇ ਫੱਟ ਖਾ ਕੇ ਥੱਲੇ ਡਿੱਗਿਆ ਹੋਇਆ ਹੋਵੇ ਤੇ ਉਹਦੇ ਮੂੰਹ ਵਿੱਚੋਂ ਸਿਸਕਦੇ ਹੋਏ ਨਿਕਲੇ ਪਾਣੀ ਤੇ ਸਿੱਖ ਦੌੜਿਆ ਜਾਂਦਾ ਕਿਸਨੇ ਪਾਣੀ ਮੰਗਿਆ, ਉਹ ਇਸ ਗੱਲ ਨੂੰ ਨਹੀਂ ਵਿਚਾਰਦਾ ਵੀ ਇਹ ਸਾਨੂੰ ਮਾਰਨ ਵਾਸਤੇ ਆਏ ਹੈ, ਇਹ ਸਾਡਾ ਘਰ ਉਜਾੜਨ ਵਾਸਤੇ ਆਏ ਹੈ, ਇਹ ਸਾਡੇ ਉੱਤੇ ਹਮਲਾਵਰ ਹੋ ਕੇ ਆਏ ਹੈ। ਉਹਨੂੰ ਇੱਕੋ ਗੱਲ ਯਾਦ ਹੈ ਕਿ ਮੇਰੇ ਮਾਲਕ ਨੇ ਕਿਹਾ ਸੀ, ਧੌਲ ਧਨ ਦਇਆ ਤਾਂ ਪੂਤ ਹੈ, ਦਇਆ ਹੈ ਅੰਦਰ ਤੇ ਧਰਮ ਪੈਦਾ ਹੋਏਗਾ ਨਹੀਂ ਨਹੀਂ। ਉਹ ਹਰੇਕ ਦੇ ਮੂੰਹ ਵਿੱਚ ਪਾਣੀ ਪਾਉਂਦਾ, ਭਾਈ ਘਰਿਆ ਜੀ ਤੇ ਮੇਰੇ ਮਾਲਕ ਰਹਿਮਤ ਕਹਿੰਦੇ ਨੇ, ਕਹਿੰਦੇ ਪਾਣੀ ਕਿਉਂ ਪਿਆਉਣਾ, ਜੇ ਫੱਟ ਲੱਗਿਆ ਤੇ ਉੱਥੇ ਮਲਮ ਨਹੀਂ ਲਾਉਣੀ, ਉੱਥੇ ਪੱਟੀ ਨਹੀਂ ਕਰਨੀ, ਖਾਲੀ ਪਾਣੀ ਨਾ ਪਿਆਇਆ ਕਰੋ, ਮਲਮ ਪੱਟੀ ਵੀ ਕਰਿਆ ਕਰੋ। ਮੇਰੇ ਦਾਤੇ ਨੇ ਆਹ ਸਿੱਖ ਦੇ ਜੀਵਨ ਵਿੱਚ ਭਰਿਆ, ਤੇਰੇ ਅੰਦਰ ਦਇਆ ਹੋਣੀ ਚਾਹੀਦੀ ਹੈ। ਤੇ ਅੱਜ ਜੇ ਖਾਲਸਾ ਏਡ ਵਰਗੀਆਂ ਸੰਸਥਾਵਾਂ ਇਹ ਨਹੀਂ ਸੋਚਦੀਆਂ ਕਿ ਸਾਡਾ ਦੇਸ਼ ਹੈ, ਕਿ ਇਹ ਸਾਡਾ ਧਰਮ ਹੈ, ਕਿ ਇਹ ਸਾਡੀ ਬਰਾਦਰੀ ਹੈ, ਕਿ ਇੱਥੇ ਹਾਲਾਤ ਕੈਸੇ ਨੇ, ਉਹ ਦੌੜੇ ਜਾਂਦੇ ਨੇ ਸੇਵਾ ਕਰਨ ਵਾਸਤੇ। ਉਹਦਾ ਕਾਰਨ ਇੱਕੋ ਹੀ ਹੈ, ਮੇਰੇ ਮਾਲਕ ਨੇ ਬੀਜ ਬੀਜਿਆ ਹੋਇਆ ਇਹਨਾਂ ਦੇ ਅੰਦਰ ਦਇਆ ਦਾ, ਤਾਂ ਹੀ ਦੌੜੇ ਫਿਰਦੇ ਨੇ। ਮੇਰੇ ਮਾਲਕ ਨੇ ਸੱਤ ਪੈਦਾ ਕੀਤਾ,
संतोख पैदा किया, दया पैदा की, वीरता पैदा की। पहाड़ी राजिया ने एक गल कही सी सतगुरु जी को, जदों मेरे बालक ने रणजीत नगारा खड़काया उसकी गूंज बड़ी कमाल दी सी, ते पहाड़ी राजिया ने एक गल कही सी, कहन लगे भी तुसी नगारा ते बड़े कमाल ला बनाया, पर तुहानू कहना चाहुंदा एक गल, नगारा ते तुसी बहुत उच्ची खड़का लिया च कोई शक नहीं, पर आ जिहड़ी फौज बनाई फिरदे हो ना, इह च कोई शक नहीं कि छेवें पातशाह दे वेले तों ही सिख जिहड़े ने हथियार बंद रहे ने, पर जो छेवें पातशाह दे वेले सिखां ने एक जंगी माहौल जिहड़ा देखिया है ना, उहतों बाद पंघाणी दे युद्ध तक बहुत लंबा समा है, काफी लंबा समा है, कई दहाके निकल गए उहदे विच, ते जो मुड़ के मेरे मालक ने सारिया चंगी तरह शिक्षित किया, आने वाले हालातों वेख के घोड़सवारी सिखाई, शस्त्र हाथ में पकड़ाए, नगारा खड़काया, उन्होंने परेड भी जिवें कहने पूरी करवाई, ते पहाड़ी राजिया ने एक गल कही सी, कहणगे तुहानू एक गल कही एवें माण ना करके बह जाओ, देखो ते सही इन्हां दे पिछोकड़ नूं वेखो, इन्हां दी जात नूं वेखो, इन्हां दे कुल नूं वेखो, इन्हां दे वड्डे वडेरियां नूं वेखो, कोई नजर आउंदा है ऐसा कोई सूरमा पैदा होया होवे, कोई जरनैल पैदा होया होवे जिन्हें इतिहास नूं पलट के रख दिता होवे, ते सेवा करन वाले हैं, ते हथ जोड़न वाले हैं, इह ते चुक चुक के सलामा करन वाले हैं, ते लम्मा पै पै के मत्था टेकन वाले ने, ते तुसीं उह कट्ठे कीते किते मान ना कर लिओ। हजूर मुस्कुरा के कहन लगे कोई होर ख्वाहिश होवे, कोई होर गल होवे। उन्होंने फिर एक गल कही सी, कहन लगे ठीक है तुसी इन्हां नूं उकसा के हमला करन वास्ते लै गए किधरे, साडे नाल ही तुसी इन्हां टकरा दिता, पता की बनेगा इन्हां दे नाल। उदों उन्होंने कहा सी साडा एक एक योधा इन्हां सैकड़ियां नूं अगे लगा के दुड़ा दुड़ा के मारेगा, चेते रखना तुसी। हजूर मुस्कुरा के कहन लगे होर कोई गल। फिर उन्होंने एक गल कही सी, तुसी सानू ठुकराया, इन्हां नूं गल ना लाया, असी फिर कहना चाहुंदे आ वी असी ते तुहानूं बहुत कुछ दे सकदे सी, कंगले तुहानूं की देणगे। उदों मेरे मालक ने इन्हां दा जवाब दिता सी, हजूर कहन लगे हुण तुसी जवाब सुनो, तुसी कहंदे हो इन्हां दी जात बरादरी विच कोई जरनैल नहीं पैदा होया, तुहानूं मैं अज ही गल कहना वी इतिहास ने गल नूं सच करके विखाएगा, जिनकी जात और कुल माही सिरदारी ना पई कदाही, तिन्हें को सिरदार बनाऊं तब गोबिंद सिंह नाम कहाऊं, जिन्हां दी जात विच कोई सूरमा ना पैदा होया, समय दे इतिहास दे पन्ने बोलणगे वी जे सूरमे लभणे ने ना ते सिखां विच जाके लभो, हरेक पन्ने उत्ते कई कई सूरमे लभ जाणगे, जदों उन्हां दी जात वेखी जाएगी, जदों उन्हां दी बरादरी वेखी जाएगी, कोई लखी शाह वणजाला वर्गा, कोई मक्खण शाह लुहाड़ा वर्गा, कोई हरी सिंह नरुआ वर्गा, कोई मनी सिंह वर्गा, ऐसे ऐसे योधे सामने नजर आउणगे ना, इतिहास कहेगा जे कोई जरनैल है तां आ है, इहदे सामने बाकी सारे जीरो ने। और इतिहास के दस रहे हैं। दूसरी गल, तुसी क्या भी तुहाडा एक एक योधा नूं सैकड़े नूं भजा भजा के मारेगा, ते अज मैं तुहानूं एक गल कहनी चाहुंदा, किते सुपड़ेखे विच रह के सामने ना आ जाए, ये ऐसी अग बालणगे तुहाडे पैरां दे हेठ, तुहानूं भजना भी नसीब नहीं होएगा, सवा लाख से एक लड़ाऊं तब गोबिंद सिंह नाम कहाऊं, तुसी सैकड़ियां दी गल करदे हो,
ਤੁਸੀਂ ਲੱਖਾਂ ਸਾਹਮਣੇ ਆ ਗਏ, ਤੁਸੀਂ ਲੁਕਦੇ ਫਿਰੋਗੇ, ਇਹ ਭਵਕ ਤੇ ਸ਼ੇਰ ਵਾਂਗ ਤੁਹਾਡੇ ਉੱਤੇ ਝਪੱਟਾ ਮਾਰਨਗੇ, ਤੁਸੀਂ ਭੇਡਾਂ ਬੱਕਰੀਆਂ ਨੂੰ ਦੌੜਦੇ ਫਿਰਦੇ ਨਜ਼ਰ ਆਓਗੇ। ਔਰ ਇਹ ਨਜ਼ਾਰਾ ਵੇਖਿਆ ਚਮਕੌਰ ਦੀ ਗਲੀ ਵਿੱਚ, ਪੰਜ ਸਿੰਘ ਲੱਖਾਂ ਦੀ ਮੌਤ ਟੁੱਟ ਕੇ ਪੈ ਜਾਂਦੇ ਨੇ, ਜਿੱਧਰ ਨੂੰ ਜਾ ਕੇ ਪੈ ਜਾਂਦੇ ਨੇ ਉੱਥੇ ਸੱਥਾਂ ਵਿਚਰਦੀਆਂ, ਲੋਕੀ ਹਾਏ ਹਾਏ ਕਰਕੇ ਦੌੜਦੇ ਫਿਰਦੇ ਨੇ। ਕਦੇ ਅੱਲਾ ਯਾਰ ਖਾਂ ਜੋਗੀ ਜੀ ਨੂੰ ਪੜ੍ਹਨਾ, ਜਦੋਂ ਵੇਖਿਆ ਕਿ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਅਖੀਰ ਵਿੱਚ ਲਗਭਗ ਆਉਂਦੇ ਨੇ, ਤੇ ਇੱਕ ਨੇ ਰੋਲਾ ਪਾਇਆ, ਉਹ ਤੇ ਬੱਚਾ ਹੀ ਆ, ਇਹਦੇ ਮੂੰਹ ਤੇ ਤੇ ਦਾੜੀ ਕੋਈ ਨਹੀਂ, ਹੁਣ ਕੋਈ ਸੂਰਮਾ ਨਹੀਂ ਰਿਹਾ, ਹੁਣ ਕੋਈ ਜਰਨੈਲ ਨਹੀਂ ਰਿਹਾ। ਸਾਹਿਬਜ਼ਾਦਾ ਅਜੀਤ ਸਿੰਘ ਦਾ ਪਿਆਰ ਦਾ ਖੌਫ ਦੂਰ ਕਰਨ ਦਾ ਯਤਨ ਕਰਦਾ ਹੈ, ਹੁਣ ਨਾ ਡਰਿਓ, ਸੂਰਮੇ ਖਤਮ ਹੋ ਗਏ, ਆ ਛੋਟਾ ਜਿਹਾ ਬੱਚਾ ਅਗਵਾਈ ਕਰ ਰਿਹਾ ਹੈ। ਵਜ਼ੀਰ ਖਾਂ ਵਰਗੇ ਹੋਰ ਕਹਿਣ ਲੱਗ ਪਏ, ਦੇਖੀਓ ਫੜ ਲਓ, ਤੁਹਾਡਾ ਨਾਮ ਇਤਿਹਾਸ ਵਿੱਚ ਲਿਖਿਆ ਜਾਏਗਾ। ਤੇ ਦੋ ਟੁਕੜੀਆਂ ਵਧੀਆਂ ਸਾਹਿਬਜ਼ਾਦਾ ਜੁਝਾਰ ਸਿੰਘ ਨੂੰ ਪਕੜਨ ਵਾਸਤੇ, ਆਪਣਾ ਨਾਮ ਲਿਖਾ ਲਈਏ। ਹੋਇਆ ਕੀ ਉਹਨਾਂ ਨਾਲ? ਸਾਹਿਬਜ਼ਾਦਾ ਜੀ ਤੇ ਟੁੱਟ ਕੇ ਪੈ ਗਏ ਦੋਵਾਂ ਦੇ ਉੱਤੇ ਹੀ, ਤੇ ਅੱਲਾ ਯਾਰ ਖਾਂ ਜੋਗੀ ਲਿਖਦੇ ਨੇ, ਦਸ ਬੀਸ ਕੋ ਜ਼ਖਮੀ ਕੀਆ, ਦਸ ਬੀਸ ਕੋ ਮਾਰਾ, ਇਸ ਏਕ ਨੇ 21 ਕੋ ਮਾਰਾ, ਗੁਲ ਮਚ ਗਿਆ, ਇੱਕ ਟਿਫਨ ਨੇ 40 ਕੋ ਮਾਰਾ, ਪਲੋ ਪਲੀ ਵਿੱਚ ਇੱਕ ਟੁਕੜੀ ਆਈ, 20-25 ਜ਼ਖਮੀ ਹੋ ਗਏ, 20 ਮਾਰੇ ਗਏ, ਦੂਜੇ ਪਾਸੇ ਟੁਕੜੀ ਆਈ, ਉਦੋਂ 20 ਮਾਰੇ ਗਏ, 20 ਜ਼ਖਮੀ ਹੋ ਗਏ, 40 ਲਾਸ਼ਾਂ ਸਾਹਮਣੇ ਪਈਆਂ, 40 ਮੁੰਡੇ ਭੱਜਦੇ ਹੋਏ ਨਜ਼ਰ ਆ ਰਹੇ ਨੇ, ਤੇ ਇਹ ਕਿਹਾ, ਉਹ ਬਚ ਬਚ ਕੇ ਲੜਨਾ ਕਲਗੀ ਵਾਲੇ ਕੇ ਪਿਸਰ ਸੇ, ਉੱਚਾ ਲਾਏ ਨੇ ਸਤਿਗੁਰ ਕੀ ਕਮਨ ਤੇ। ਦਸ ਬੀਸ ਕੋ ਜ਼ਖਮੀ ਕੀਆ, ਦਸ ਬੀਸ ਕੋ ਮਾਰਾ, ਇੱਕ ਹਮਲੇ ਮੈਂ ਇਸ ਏਕ ਨੇ 21 ਕੋ ਮਾਰਾ, ਗੁਲ ਮਚ ਗਿਆ, ਇੱਕ ਟਿਫਨ ਨੇ 40 ਕੋ ਮਾਰਾ, 40 ਬੰਦੇ ਪਲੋ ਪਲੀ ਮਾਰੇ ਗਏ। ਕਿਉਂ? ਕਿਉਂਕਿ ਮੇਰੇ ਮਾਲਕ ਨੇ ਵੀਰਤਾ ਭਰੀ ਵੀਰਤਾ ਇਹਨਾਂ ਦੇ ਅੰਦਰ, ਮੇਰੇ ਮਾਲਕ ਨੇ ਕਿਹਾ ਸੀ ਲੱਖਾਂ ਬੰਦੇ ਅੱਗੇ ਦੌੜਨਗੇ, ਦੌੜਦੇ ਹੋਏ ਨਜ਼ਰ ਆਏ ਨੇ, ਕਹਿੰਦੇ ਬਚ ਬਚ ਕੇ ਲੜਨਾ, ਦੌੜ ਕੇ ਉਹ ਨੇੜੇ ਨਾਲ ਸਾਹਮਣੇ ਆਵੇ। ਸਾਹਿਬਜ਼ਾਦਾ ਅਜੀਤ ਸਿੰਘ ਜੀ ਇਕੱਲੇ ਡਟੇ ਨੇ, ਨਲਕਾਰਦੇ ਨੇ, ਹੈ ਕੋਈ ਸਾਹਮਣੇ ਆਉਣ ਵਾਲਾ? ਕੋਈ ਸਾਹਮਣੇ ਨਹੀਂ ਸੀ ਆਉਂਦਾ। ਇੱਕ ਬੰਦੇ ਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਲੋਹੇ ਦੇ ਕੱਪੜੇ ਪਵਾ ਕੇ ਸਾਹਮਣੇ ਭੇਜਿਆ ਸੀ ਵੀ ਹੁਣ ਤੇਰਾ ਕੁਝ ਨਹੀਂ ਆਉਂਦਾ, ਉਹ ਵੀ ਮਾਰਿਆ ਗਿਆ। ਜਿਸ ਵੇਲੇ ਉਹ ਵੀ ਮਾਰਿਆ ਗਿਆ ਨਾ, ਮੇਰੇ ਇਤਿਹਾਸ ਬੜਾ ਲਮੀਰ ਹੈ, ਕਦੇ ਮਾਣ ਕੇ ਵੇਖੋ ਕਿਵੇਂ ਲੋਹੇ ਦੇ ਕੱਪੜੇ ਪਾ ਕੇ ਸਾਹਮਣੇ ਖੜਾ ਹੋਵੇਗਾ ਮਾਣ ਨਾਲ, ਮੇਰਾ ਕਿਹੜਾ ਕੁਝ ਵਿਗਾੜਨ ਹੈ। ਤੇ ਸਾਹਿਬਜ਼ਾਦਾ ਜੀ ਨੇ ਕਿਹਾ, ਤੈਨੂੰ ਸੁਣਾਵਾ, ਮੇਰਾ ਬਾਬਾ ਕਹਿੰਦਾ ਮਲਕਲ ਮੌਤ ਜਾ ਆਪ ਸੀ, ਸਭ ਦਰਵਾਜ਼ੇ ਭੰਨ, ਤੂੰ ਲੋਹੇ ਦੇ ਦਰਵਾਜ਼ੇ ਬਣਾ ਕੇ ਆਇਆ ਮੌਤ ਨਾ ਆਵੇ, ਦੇਖ ਮੌਤ ਕਿਵੇਂ ਲੋਹੇ ਦੇ ਦਰਵਾਜ਼ੇ ਚੀਰਦੀ, ਖਿੱਚ ਕੇ ਮਾਰਿਆ ਨੇਜਾ, ਲੋਹੇ ਦਾ ਕੋਟ ਚੀਰ ਕੇ ਨੇਜਾ ਛਾਤੀ ਨੂੰ ਮਿਣ ਗਿਆ, ਚੀਕ ਮਾਰ ਕੇ ਥੱਲੇ ਮਰ ਗਿਆ, ਜਾ ਕੇ ਡਿੱਗ ਗਿਆ, ਨਾਲ ਦੇ ਬੰਦੇ ਭੱਜ ਗਏ, ਕਹਿੰਦਾ ਲੋਹੇ ਵਾਲਾ ਵੀ ਮਾਰਿਆ ਗਿਆ, ਲੋਹੇ ਵਾਲਾ ਵੀ ਮਾਰਿਆ ਗਿਆ। ਮੇਰੇ ਮਾਲਕ ਨੇ ਬੋਲ ਉੱਥੇ ਪੂਰੇ ਕੀਤੇ, ਸਿੰਘ ਜਿੱਥੇ ਵੀ ਪੈਂਦੇ ਨੇ ਉੱਥੇ ਥਰਥੱਲਾ ਮੱਚ ਜਾਂਦਾ। ਹਜ਼ੂਰ ਨੇ ਕਿਹਾ ਸੀ, 1.25 ਲੱਖ ਸੇ ਏਕ ਲੜਾਉਂ, ਤਬੈ ਗੋਬਿੰਦ ਸਿੰਘ ਨਾਮ ਕਹਾਉ। ਤੀਜੀ ਗੱਲ, ਤੂੰ ਇਹ ਕਹਿੰਦੇ ਕੰਗਲੇ ਦੇਣਗੇ ਕੀ? ਇਤਿਹਾਸ ਦੱਸੇਗਾ ਜੋ ਇਹ ਦੇ ਜਾਣਗੇ, ਅੱਜ ਤੱਕ ਕਿਸੇ ਨੇ ਆਪਣੇ ਮੁਰਸ਼ਿਦ ਨੂੰ ਦਿੱਤਾ ਹੀ ਨਹੀਂ ਹੋਵੇਗਾ। ਲੋੜ ਪੈਣ ਤੇ ਆਪਣੇ ਬੱਚਿਆਂ ਦੇ ਟੋਟੇ ਟੋਟੇ ਕਰਵਾ ਕੇ ਇਹ ਗੁਰੂ ਤੋਂ ਕੁਰਬਾਨ ਕਰ ਦੇਣਗੇ, ਲੋੜ ਪੈਣ ਦੇ ਉੱਤੇ ਆਪਣੇ ਟੋਟੇ ਟੋਟੇ ਕਰਵਾ ਲੈਣਗੇ, ਲੋੜ ਪੈਣ ਤੇ ਆਪਣੇ ਬੱਚਿਆਂ ਨੂੰ ਆਪਣੇ ਸਾਹਮਣੇ ਤੁੰਬਾ ਤੁੰਬਾ ਹੁੰਦੇ ਵੇਖ ਜਾਣਗੇ, ਲੋੜ ਪੈਣ ਤੇ ਖੋਪੜੀਆਂ ਸਤਿਗੁਰੂ ਨੂੰ ਭੇਟ ਕਰ ਦੇਣਗੇ, ਲੋੜ ਪੈਣ ਤੇ ਆਪਣਾ ਤਨ ਮਨ ਤਨ ਸਾਰਾ ਕੁਝ ਗੁਰੂ ਨੂੰ ਅਰਪਣ ਕਰਕੇ ਤੇ ਕਹਿਣਗੇ ਸ਼ੁਕਰ ਹੈ ਦਾਤਿਆ, ਇਹ ਜ਼ਿੰਦਗੀ ਤੇਰੇ ਲੇਖੇ ਲੱਗ ਗਈ। ਔਰ ਇਤਿਹਾਸ ਦੱਸਦਾ ਬੰਦਾ ਸਿੰਘ ਬਹਾਦਰ ਵਰਗਿਆਂ ਨੇ ਆਪਣੇ ਪੋਤਾ ਕਾਲਜਾ ਗੁਰੂ ਗੁਰੂ ਕਹਿ ਕੇ ਮੂੰਹ ਚ ਬੋਲਿਆ। ਵੀਰ ਮਨੋ ਦੀ ਜੇਲ੍ਹ ਵਿੱਚ ਮਾਤਾਵਾਂ ਭੈਣਾਂ ਨੇ ਆਪਣੇ ਬੱਚਿਆਂ ਦੇ ਟੋਟਿਆਂ ਵਿੱਚ ਬੈਠ ਕੇ ਉੱਥੇ ਸੋਦਰ ਬਾਣੀ ਦਾ ਪਾਠ ਕਰਕੇ ਕਿਹਾ, ਦਾਤਿਆ ਤੇਰਾ ਸ਼ੁਕਰ ਹੈ, ਚਾਰ ਪੈਰ ਦਿਨ ਸੁੱਖਾਂ ਦਾ ਬਤੀਤ ਹੋਇਆ, ਤੇ ਮੇਰੇ ਮਾਲਕ ਨੇ ਭਰੀ ਵੀਰਤਾ, ਮੇਰੇ ਮਾਲਕ ਨੇ ਵੀਰਤਾ ਭਰੀ। ਔਰ ਵੀਰਤਾ ਭਰੀ ਕਿਵੇਂ? ਇਹ ਖਾਲਸਾ ਅਜੀਤ ਰਹੇ, ਇਹ ਤਾਂ ਰਹੇਗਾ ਜੇ ਮੈਂ ਅਜੀਤ ਸਿੰਘ ਦਾ ਖੂਨ ਇਹਦੀਆਂ ਰਗਾਂ ਵਿੱਚ ਪਾਵਾਂਗਾ, ਅਜੀਤ ਤਾਂ ਹੋਏਗਾ ਜੇ ਜੂਝੇਗਾ, ਜੂਝੇਗਾ ਤਾਂ ਜੇ ਜੁਜ
ਆਏਗਾ, ਜੂਝੇਗਾ ਤਾਂ ਜੇ ਬਲਸ਼ਾਲੀ ਹੋਏਗਾ, ਬਲਸ਼ਾਲੀ ਤਾਂ ਹੋਏਗਾ ਜੇ ਜ਼ੋਰਾਵਰ ਸਿੰਘ ਦਾ ਖੂਨ ਵੀ ਦੀਆਂ ਰਗਾਂ ਵਿੱਚ ਪਾਵਾਂਗਾ। ਖਾਲੀ ਜ਼ੋਰਾਵਰ ਹੋਣਾ, ਜੁਝਾਰੂ ਹੋਣਾ ਇਹੀ ਕਾਫੀ ਨਹੀਂ, ਜਿੱਥੇ ਵੀ ਜਾਵੇ ਫਤਿਹ ਇਹਦੇ ਕਦਮ ਚੁੰਮੇ, ਮੈਂ ਆਪਣੇ ਫਤਿਹ ਸਿੰਘ ਦਾ ਖੂਨ ਵੀ ਇਹਦੀਆਂ ਰਗਾਂ ਵਿੱਚ ਪਾਵਾਂਗਾ। ਮੇਰੇ ਮਾਲਕ ਨੇ ਚਾਰ ਸਾਹਿਬਜ਼ਾਦਿਆਂ ਨੂੰ ਇਹਨਾਂ ਉੱਤੇ ਕੁਰਬਾਨ ਕਰਕੇ ਕਿਹਾ, ਇਹਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁੱਤ ਚਾਰ। ਖਾਲਸੇ ਵਿੱਚ ਸੱਤ ਪੈਦਾ ਕੀਤਾ, ਸੰਤੋਖ ਪੈਦਾ ਕੀਤਾ, ਦਇਆ ਪੈਦਾ ਕੀਤੀ, ਵੀਰਤਾ ਪੈਦਾ ਕੀਤੀ, ਧਰਮ ਪੈਦਾ ਕੀਤਾ। ਧਰਮ ਧਰਮ ਕੋਈ ਵਿਕਾਊ ਚੀਜ਼ ਨਹੀਂ ਹੈ। ਇੱਕ ਬੜਾ ਵੱਡਾ ਭੁਲੇਖਾ ਹੈ, ਬੜਾ ਵੱਡਾ ਭੁਲੇਖਾ ਸੀ, ਧਰਮ ਨੂੰ ਖਰੀਦ ਤੇ ਵੇਚ ਰਹੇ ਹਾਂ। ਕਈਆਂ ਦਾ ਪ੍ਰਚਾਰ ਦਾ ਢੰਗ ਹੀ ਇਹ ਹੈ ਕਿ ਖਰੀਦ ਲਈਏ, ਉਹਨਾਂ ਨੂੰ ਪਤਾ ਹੀ ਨਹੀਂ ਧਰਮ ਕੀ ਚੀਜ਼ ਹੈ। ਧਰਮ ਤੇ ਉਹ ਹੁੰਦਾ ਜੋ ਧਾਰਨ ਕਰਨ ਯੋਗ ਹੈ, ਸਤਿਗੁਰ ਦੇ ਦਿੱਤੇ ਹੋਏ ਅਸੂਲ ਇਸ ਤਰੀਕੇ ਨਾਲ ਧਾਰਨ ਕਰਨੇ ਕਿ ਭਾਵੇਂ ਕੁਛ ਵੀ ਹੋ ਜਾਏ ਉਹਨੂੰ ਛੱਡਿਆ ਨਹੀਂ ਜਾ ਸਕਦਾ, ਛੱਡਿਆ ਨਹੀਂ ਜਾ ਸਕਦਾ। ਆਓ ਇਤਿਹਾਸ ਵਿੱਚ ਇੱਕ ਧਰਮ ਵੇਖੀਏ, ਸਿੱਖਾਂ ਨੇ ਧਰਮ ਕਮਾਇਆ ਕਿਵੇਂ, ਸਤਿਗੁਰ ਨੇ ਕੈਸੇ ਪੈਦਾ ਕੀਤੇ। ਮੈਂ ਮਾਤਾਵਾਂ ਦੀ ਗੱਲ ਕਰਾਂ, ਮੇਰਾ ਜੀ ਕਰਦਾ, ਤੁਸੀਂ ਪਿਛਲੇ ਦਿਨਾਂ ਵਿੱਚ ਇਤਿਹਾਸ ਸੁਣਿਆ ਹੋਏਗਾ, ਸਾਡਾ ਚੰਗਾ ਸੁਣਿਆ ਹੋਏਗਾ ਤੁਸੀਂ, ਉਹਦੇ ਵਿੱਚੋਂ ਇੱਕ ਘਟਨਾ ਮੈਂ ਲੈ ਲੈਂਦਾ। ਜਿਸ ਵੇਲੇ ਸਰਸਾ ਨਦੀ ਦੇ ਕਿਨਾਰੇ ਦੁਸ਼ਮਣਾਂ ਨੇ ਸਾਰੀਆਂ ਪਸ਼ੂਆਂ ਨੂੰ ਛਿੱਕੇ ਟੰਗ ਦੇ ਪਿੱਛੇ ਹਮਲਾ ਕੀਤਾ, ਪਾਸੋਂ ਸਿੰਘਾਂ ਵਿੱਚੋਂ ਪਿਛਲੇ 100 ਜਿਹੜਾ ਗਿਣਤੀ ਦਾ ਜਥਾ ਸੀ ਉਹਦੀ ਸੇਵਾ ਲੱਗੀ ਸੀ ਕਿ ਜੇ ਪਿੱਛੋਂ ਹਮਲਾ ਹੁੰਦਾ ਤੁਸੀਂ ਰੋਕਣਾ। ਆਪਾਂ ਜਾਣਦੇ ਪਿੱਛੋਂ ਹਮਲਾ ਹੋਏਗਾ ਤੇ ਹੋਈ ਗੱਲ ਨੇ। ਸਾਹਿਬਜ਼ਾਦਾ ਅਜੀਤ ਸਿੰਘ ਜੀ, ਭਾਈ ਸਾਹਿਬ ਭਾਈ ਉਦੈ ਸਿੰਘ ਜੀ, ਭਾਈ ਸਾਹਿਬ ਭਾਈ ਬਚਿੱਤਰ ਸਿੰਘ ਜੀ, ਭਾਈ ਸਾਹਿਬ ਭਾਈ ਜੀਵਨ ਸਿੰਘ ਜੀ, ਇਹ ਉਸ ਜਥੇ ਵਿੱਚ ਹੈ। ਇੱਕ ਨਾਮ ਹੈ ਮੈਂ ਉਹਨੇ ਉਸ ਜਥੇ ਦੇ ਵਿੱਚ, ਉਸ ਜਥੇ ਦੇ ਵਿੱਚ ਇੱਕ ਬੀਬੀ ਹੈ, ਉਹਦਾ ਨਾਮ ਹੈ ਬੀਬੀ ਭਿੱਖਾਂ। ਹੁਣ ਧਰਮ ਵੇਖਣਾ ਕਿਵੇਂ ਕਮਾਈ ਦਾ। ਬੀਬੀ ਭਿੱਖਾਂ ਉਹ ਹੈ ਜੋ ਉਸ ਜਥੇ ਦੇ ਨਾਲ ਸ਼ਾਮਿਲ ਹੈ ਤੇ ਉਹਨੇ ਉੱਥੇ ਸ੍ਰੀ ਸਾਹਿਬ ਧੋਈ ਹੈ ਤੇ ਉਹ ਜੂਝੀ ਹੈ। ਮੇਰਾ ਜੀ ਕੀਤਾ ਮੈਂ ਵੇਖਾਂ ਵੀ ਇਹ ਜੋਸ਼ ਜੋਸ਼ ਵਿੱਚ ਵੀ ਜੂਝ ਗਏ ਸੀ, ਇਹ ਵਾਕਈ ਯੋਧੇ ਸਨ। ਤੇ ਇਤਿਹਾਸ ਦੇ ਪੰਨੇ ਬੋਲਦੇ ਨੇ ਇਹ ਭਾਈ ਬੱਜਰ ਸਿੰਘ ਦੀ ਧੀ ਹੈ, ਤੇ ਬੱਜਰ ਸਿੰਘ ਜੀ ਉਹ ਨੇ ਜਿਨ੍ਹਾਂ ਨੇ ਬਚਪਨ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਸ਼ਸਤਰ ਵਿਦਿਆ ਦੀ ਟ੍ਰੇਨਿੰਗ ਦਿੱਤੀ ਆ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਭਾਈ ਬੱਜਰ ਸਿੰਘ ਦੀ ਸੇਵਾ ਲਾਈ ਸੀ ਵੀ ਤੁਸੀਂ ਸ਼ਸਤਰ ਵਿਦਿਆ ਦਾ ਅਭਿਆਸ ਕਰਾਉਣਾ ਹੈ। ਇਹ ਇਸ ਕਰਕੇ ਪਿਤਾ ਨੇ ਇਹਨਾਂ ਨੂੰ ਵੀ ਪੂਰੀ ਵਿਦਿਆ ਦਿੱਤੀ ਹੈ ਵੀ ਤੇਗ ਦੀ ਬਹੁਤ ਧਨੀ ਹੈ, ਇਹ ਵੀ ਟੁੱਟ ਕੇ ਪੈ ਗਈ ਕਿਉਂਕਿ ਜਾਣਦੀ ਹੈ ਉਹਨਾਂ ਚਿਰ ਮੈਂ ਇਹਨਾਂ ਨੂੰ ਰੋਕ ਕੇ ਰੱਖਣਾ ਹੈ ਤਾਂ ਕਿ ਬੜੇ ਆਰਾਮ ਦੇ ਨਾਲ ਬਾਕੀ ਸਰਸਾ ਨਦੀ ਪਾਰ ਕਰ ਲੈਣ, ਤੇ ਸਾਹਮਣੇ ਹੋ ਕੇ ਕਈ ਘੜੀਆਂ ਜੁੱਝੀ ਹੈ ਤੇ ਉੱਥੇ ਸ਼ਹੀਦੀ ਪ੍ਰਾਪਤ ਇਹਨੇ ਕੀਤੀ ਹੈ। ਮੈਂ ਸੋਚਿਆ ਵੀ ਜੇ ਪਰਿਵਾਰ ਨੂੰ ਵੇਖੀਏ ਤਾਂ ਪਰਿਵਾਰ ਕਿਹੜਾ, ਔਰ ਇਤਿਹਾਸ ਕਹਿੰਦਾ ਤੂੰ ਆਲੇ ਦੁਆਲੇ ਨਾਲ ਵੇਖ, ਤੂੰ ਚਮਕੌਰ ਦੀ ਗੜੀ ਨੂੰ ਵੇਖ, ਤੈਨੂੰ ਚਮਕੌਰ ਦੀ ਗੜੀ ਵਿੱਚ ਇਹਦਾ ਪਰਿਵਾਰ ਨਜ਼ਰ ਆ ਜਾਏਗਾ, ਤੂੰ ਵੇਖ ਸਰਸਾ ਨਦੀ ਦਾ ਕਿਨਾਰਾ ਤੈਨੂੰ ਇਹਦਾ ਪਰਿਵਾਰ ਉੱਥੋਂ ਹੀ ਲੱਭ ਪਏਗਾ। ਜਦੋਂ ਇਤਿਹਾਸ ਦੇ ਪੰਨੇ ਫੋਲੇ ਤੇ ਪਤਾ ਲੱਗਿਆ ਇਹਦੇ ਪਤੀ ਦਾ ਨਾਮ ਹੈ ਆਲਮ ਸਿੰਘ ਨੱਚਣਾ, ਆਲਮ ਸਿੰਘ ਨੱਚਣਾ ਵੀ ਸਰਸਾ ਨਦੀ ਦੇ ਕਿਨਾਰੇ ਹੈ, ਇਹ ਵੀ ਜੂਝਦਾ। ਇਹਦੇ ਤਿੰਨ ਪੁੱਤ ਨੇ, ਭਾਈ ਅਮੋਲਕ ਸਿੰਘ ਜੀ, ਭਾਈ ਮੋਹਰ ਸਿੰਘ ਜੀ, ਭਾਈ ਬਾਬਰ ਸਿੰਘ ਜੀ, ਇਹ ਵੀ ਸਰਸਾ ਨਦੀ ਦੇ ਕਿਨਾਰੇ ਹੈ, ਇਹ ਵੀ ਜੂਝ ਰਹੇ ਹੈ। ਇਹਦਾ ਇੱਕ ਜੋਰ ਹੈ, ਉਹਦਾ ਨਾਮ ਹੈ ਭਾਈ ਵੀਰ ਸਿੰਘ ਜੀ, ਵੀਰ ਸਿੰਘ ਵੀ ਉੱਥੇ ਹੀ ਹੈ ਸਰਸਾ ਨਦੀ ਦੇ ਕਿਨਾਰੇ। ਮੈਨੂੰ ਕਹਿ ਲੈਂਦੇ ਹਾਂ ਬਾਪ ਵੀ ਉੱਥੇ, ਧੀ ਵੀ ਉੱਥੇ, ਪਤੀ ਵੀ ਉੱਥੇ, ਪੁੱਤਰ ਵੀ ਉੱਥੇ, ਜੋਰ ਵੀ ਉੱਥੇ, ਪੂਰਾ ਦਾ ਪੂਰਾ ਪਰਿਵਾਰ ਇੰਨੇ ਲੰਮੇ ਸਮੇਂ ਦੇ ਘੇਰੇ ਦੇ ਵਿੱਚ ਭੁੱਖਾਂ ਤ੍ਰੇਹਾਂ ਨੂੰ ਸਾਰਾ ਕੁਝ ਸਹਿ ਕੇ ਅੱਜ ਲੋੜ ਪਈ ਤੇ ਸਰਸਾ ਨਦੀ ਦੇ ਕਿਨਾਰੇ ਦੀਵਾਰ ਬਣ ਕੇ ਖੜੇ ਤਾਂ ਕਿ ਬਾਕੀ ਸਾਰੇ ਨਿਕਲ ਜਾਣ। ਇੱਧਰ ਬੀਬੀ ਭਿੱਖਾਂ ਅੱਗੇ ਹੋ ਕੇ ਜੂਝਦੀ ਹੋਈ ਕਈਆਂ ਨੂੰ ਮਾਰ ਕੇ ਸ਼ਹੀਦੀ ਪ੍ਰਾਪਤ ਕੀਤੀ।
पुत अमोलक सिंह ने देखा मां डिग पई। अमोलक सिंह आलम सिंह नचना कई सिंह की सेवा लगे सतगुर नाल ही रहना है। अमोलक सिंह ने देखा मां डिग पई, अचानक उन्हें कदा कदम इन्हें वधाया थले पई हुई बोल उठी पुत अमोलक सिंह कदम रोक, तू अपने नाम सफल करना है, तेरा नाम उदो सफल होएगा जब तू गुरु तो अपना जीवन कुर्बान करेगा, अपनी मां वाल ना आ गुरु वाल जा, गुरु वाल जा, गुरु जा रहा उधर। अमोलक सिंह, मोहर सिंह, आलम सिंह नचना ये तिने चमकौर की गली विच पहुंचे है ते उत्थे जूझ के शहीद होए ने। बीबी पिखा इतने शहीद हुई है, वीर सिंह भी पहुंचे चमकौर की गली विच वह भी उत्थे शहीद होया। दो सन एक पिता बजर सिंह ते एक पुत बागड़ सिंह जो लहरां दे नाल नहीं सह सकिया वह दूर जाके लग गया। मैं पढ़िया उहदा इतिहास इन्हां दा की बनिया मैं हैरान रह गया, जदों साहिबजादियां दे उत्ते जो कीता कहर सी पापियां ने उन्हां दी सजा देने वास्ते बाबा बंगा सिंह बहादुर पहुंचे, उदों ये दोनों भाई बजर सिंह ते फिर बागड़ सिंह उहदी फौज नाल मिल के जूझे ने ते इन्हां ने फिर उत्ते शहीदी प्राप्त की। हैरान रह गया पूरे का पूरा परिवार अपने गुरु तो किवें कुर्बान होंदा है, ये धर्म समझण ते धर्म नूं निभाउण दी किन्नी वड्डी मिसाल है। मेरे गुरु ने सिखां विच भरिया, सिखां विच भरिया, सिख अपना सब कुछ कुर्बान कर सकता है पर धर्म नूं नहीं कुर्बान कर सकता। मेरे मालिक ने बख्शिया, गुरु पैदा करदा है धीरज हौसला। हुण जिहदे विच हौसला होवे ओही दूजे नूं देगा ना। इतिहास कहिंदा जिस वेले सिंह जूझदे जूझदे शहीद हुंदे आ ना ते गली विचों बाकी दे सिंघां विचों कोई जकारा छड़दा है, थारे जवाब दिंदे आ। साहिबजादा अजीत सिंह जी जूझ रहे ने, उन्हां नूं एक फट लग्गिया, उन्हां नूं 10 फट लगे, उन्हां नूं 50 फट लगे, उन्हां नूं 100 फट लगे। धन गुरु गोबिंद सिंह साहिब जी गड़ी तो देख रहे ने कि मेरे पुत नूं इन्ने फट लग रहे ने ते पुत मेरा तां वी जूझ रहा है। अल्लाह यार खां जोगी लिखदे ने सतगुरु जी गड़ी विचों कहिंदे ने वाह पुत किन्ने कमाल दा जूझ रहा है, धर्म की खातर तू किन्ना वधिया जूझ रहा है। इतिहास कहिंदा है 200 फट लगे, होर अगे फट पहुंचे 300 फट साहिबजादा अजीत सिंह जी नूं लगे। जदों 300 तो फट तो बाद साहिबजादा अजीत सिंह जी धरती ते डिगण लगे, इधर सतगुरु जी तैयार हो गए वी हुण मेरे पुत दे नाम दा जकारा आउणा है, किते मेरी आवाज विच घाट ना रह जाए। तैयारी करदे ने मैं खुल के आवाजा देणा है, पर जदों साहिबजादा जी धरती ते डिगे जकारे की आवाज नहीं आई। सतगुरु ने वेखिया सिंघां दे गले भरे हुए, उन्हां दी अखां बह रही ने। मेरे मालक ने वेखिया भी इन्हां कोल लगदा जकारा बुलंदी भी छड्डिया नहीं जाना। मेरे मालक ने उत्थे फिर आप गद के जकारा गजाया ते आप ही जवाब दिता, एडा हौसला है मेरे मालक ने विच। चार पुत्तों विचों दो सन एक सामने शहीद हो गए, दूजा फिर तैयार है वह भी जो शहीद होए। सोहन सिंह सीता जी कहते ने हस शहीदी पा गया जद लाल छुटेरा, अखा सामने हो गया वो बेरा बेरा, उंगल ला के लै गया उन वीर बढ़ेरा, जोड़ी जोड़ी हो गया परिवार बखेरा, हथ बन बोले सतगुरु वाह भाणा तेरा, तेरा तुझको सौंपते क्या लग गया मेरा, ऐडा हौसला है मेरे मालिक दा। बड़े होए ऐसे संसार विच पर धन गुरु गोबिंद सिंह जी वर्गा कोई नहीं होया। एक शेर लिखदा है वो कहन लगा खालसिया तैनू मैं दसना चाहना तेरा गुरु कैसा है। रामचंद्र जी चार भरा सन, दो पुत घर रहे दशरथ जी दे, दो पुत जड़े ने ओ जंगलां विच गए, दशरथ जी सहार ना सके ते डिग के उपरों महलां विचों अपने प्राण त्याग दिते। उस तो बाद वारी आउंदी है द्रोणाचार्य दी, द्रोणाचार्य इन्ना महान गुरु
ਜਿਹਨੇ ਭੀਮ ਵਰਗੇ ਯੋਧੇ ਪੈਦਾ ਕੀਤੇ, ਜਿਹਨੇ ਅਰਜੁਨ ਵਰਗੇ ਯੋਧੇ ਪੈਦਾ ਕਰ ਦਿੱਤੇ, ਜਿਹਨੇ ਯੁਧਿਸ਼ਠਿਰ ਤੇ ਦੁਰਯੋਧਨ ਵਰਗੇ ਯੋਧਾ ਪੈਦਾ ਕੀਤੇ। ਪਰ ਜਦੋਂ ਉਹਦੇ ਸਾਹਮਣੇ ਗੱਲ ਆਈ ਵੀ ਤੇਰਾ ਪੁੱਤ ਮਾਰਿਆ ਗਿਆ, ਹਾਲੇ ਦਾ ਪੁੱਤ ਜਿਉਂਦਾ, ਇਹ ਝੂਠੀ ਖਬਰ ਹੈ, ਇੱਕ ਹਾਥੀ ਮਾਰਿਆ ਗਿਆ ਜਿਹਦਾ ਨਾਂ ਅਸ਼ਵਥਾਮਾ। ਤੇ ਯੁਧਿਸ਼ਠਿਰ ਨੂੰ ਕਿਹਾ ਤੂੰ ਕਹਿ ਦੇ ਅਸ਼ਵਥਾਮਾ ਹਤੋ, ਬਾਅਦ ਵਿੱਚ ਕਹੀ ਵੀ ਉਹ ਹਾਥੀ ਹੈ। ਉਦੋਂ ਸੰਖ ਵਜਾ ਦਿੱਤਾ ਸ਼੍ਰੀ ਕ੍ਰਿਸ਼ਨ ਜੀ ਨੇ, ਇੰਨੀ ਗੱਲ ਸੁਣੀ ਹੈ ਵੀ ਅਸ਼ਵਥਾਮਾ ਮਾਰਿਆ ਗਿਆ ਤੇ ਦਰੋਣਾਚਾਰਿਆ, ਉਹਦੇ ਹੱਥਾਂ ਚ ਜਿਵੇਂ ਜਾਨ ਹੀ ਨਾ ਰਹੀ, ਹੱਥ ਵਿੱਚ ਫੜੇ ਹਥਿਆਰ ਛੁੱਟ ਗਏ, ਉਹ ਬੋਰਿਆਂ ਵਾਂਗੂ ਥੱਲੇ ਘੁੰਮਦਾ ਤੇ ਉਹ ਬੰਦਾ ਉਹਦਾ ਸਿਰ ਵੱਢਦਾ ਜੋ ਉਹਦੇ ਮੁਕਾਬਲੇ ਕੁਝ ਵੀ ਨਹੀਂ। ਫਿਰ ਤੀਜੀ ਗੱਲ ਆਉਂਦੀ ਹੈ ਵਸ਼ਿਸ਼ਠ ਮੁਨੀ ਜੀ ਦੀ, ਜੋ ਰਾਮ ਚੰਦਰ ਜੀ ਦੇ ਉਸਤਾਦ ਨੇ, ਗੁਰੂ ਨੇ, ਜੋ ਰਾਮ ਚੰਦਰ ਜੀ ਦੇ ਉਸਤਾਦ ਹੋਣ, ਉਹਨਾਂ ਨੂੰ ਬ੍ਰਹਮ ਰਿਸ਼ੀ ਕਹਿ ਕੇ ਜਾਣਿਆ ਜਾਂਦਾ ਹੈ। 100 ਪੁੱਤਰ ਸਨ ਉਹਨਾਂ ਦੇ 100 ਪੁੱਤ ਮਾਰੇ ਗਏ ਤੇ ਮਰਨ ਵਾਲੇ ਵਿਸ਼ਵਾਮਿੱਤਰ ਜੀ, ਜਿਸ ਵੇਲੇ ਇਹ ਪਤਾ ਲੱਗਿਆ ਕਿ ਮੇਰੇ ਪੁੱਤ ਮਾਰੇ ਗਏ, ਆਪਣੇ ਤਨ ਦੇ ਨਾਲ ਪੱਥਰ ਬੰਨਿਆ ਬੜਾ ਭਾਰੀ ਤੇ ਬਿਆਸਰੀ ਵਿੱਚ ਛਾਲ ਮਾਰ ਦਿੱਤੀ, ਉਹ ਵੀ ਮੌਤ ਨੂੰ ਕਬੂਲਣ ਵਾਸਤੇ ਤਿਆਰ ਹੋ ਗਏ। ਕਵੀ ਇਹਨਾਂ ਤਿੰਨਾਂ ਦੀਆਂ ਉਦਾਹਰਨਾਂ ਲੈਂਦਾ ਗੱਲ ਕਰਦਾ, 2 ਸੁੱਤ ਰਹੇ ਘਰ ਬੰਨ ਕੋ ਸਿਧਾਰੇ 2, ਦਸ਼ਰਥ ਜੀ ਨੇ ਗਿਰ ਕਰ ਪ੍ਰਾਣ ਕੋ ਨਿਕਾਰਾ ਹੈ, ਅਸ਼ਵਥਾਮਾ ਹਤੋ, ਦਰੋਣਾ ਜੀ ਨੇ ਪ੍ਰਾਣ ਤਿਆਗੇ, ਨਰ ਔਰ ਕੁੰਚਰ ਕਾ ਭੇਦ ਨਾ ਵਿਚਾਰਾ ਹੈ, 100 ਪੂਤ ਮੂਏ ਵਸ਼ਿਸ਼ਠ ਮੁਨੀ ਗਿਆਨੀ ਜੀ ਕੇ, ਤਨ ਪਾਥਰ ਬਾਂਧ ਤਨ ਬਿਆਸਰੀ ਮੇ ਡਾਰਾ ਹੈ, ਐਸਾ ਕੋਈ ਨੀ ਆਇਆ ਜਹਾਨ ਵਿੱਚ ਖਾਸਾ ਜੀ, ਸਾਰੇ ਪੁੱਤ ਮਾਰ ਕੇ ਵੀ ਸ਼ੁਕਰ ਗੁਜ਼ਾਰਾ ਹੈ। ਐਸਾ ਕੋਈ ਨੀ ਆਇਆ ਜਿਹਨੇ ਸਾਰੇ ਪੁੱਤ ਮਾਰ ਕੇ ਵੀ ਸ਼ੁਕਰ ਕੀਤਾ ਹੋਵੇ ਤੇ ਕਿਹਾ ਹੋਵੇ ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁੱਤ ਚਾਰ। ਤੇ ਮੈਂ ਉਹਨਾਂ ਸੁੱਤ ਉਹਨਾਂ ਪੁੱਤਰਾਂ ਨੂੰ ਕਹਿਣਾ ਚਾਹੁੰਦਾ, ਆਪਣਾ ਸਰੂਪ ਸੰਭਾਲੋ, ਆਪਣਾ ਦਾੜਾ ਸੰਭਾਲੋ, ਆਪਣੇ ਸਿਰ ਦੇ ਕੇਸ ਕੀ ਰੋਮ ਰੋਮ ਸੰਭਾਲੋ। ਮੈਂ ਬੀਬੀਆਂ ਨੂੰ ਬੇਨਤੀ ਕਰਾਂਗਾ, ਭਰਵੱਟੇ ਦੇ ਰੂਪ ਵਿੱਚ ਮੇਰੇ ਮਾਲਕ ਨੇ ਬੜੇ ਥੋੜੇ ਤੁਹਾਨੂੰ ਕੇਸ ਦਿੱਤੇ, ਤੁਸੀਂ ਉਹ ਵੀ ਨਾ ਸਾਂਭ ਸਕੇ, ਤੁਹਾਡੀ ਔਲਾਦ ਦਾੜੀ ਕਿਵੇਂ ਸਾਂਭ ਸਕੇਗੀ, ਤੁਹਾਡੀ ਔਲਾਦ ਸਿਰ ਦੇ ਕੇਸ ਕਿਵੇਂ ਸਾਂਭ ਸਕੇਗੀ, ਮੂੰਹ ਦੇ ਦਿੱਤੇ ਹੋਏ 2 ਗ੍ਰਾਮ ਕੇਸ ਨਾ ਤੁਹਾਡੇ ਕੋਲ ਸਾਂਭੇਗੇ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਕੋਲ ਜਾਓਗੇ, ਉਦੋਂ ਕਿਹੜੇ ਮੂੰਹ ਦੇ ਨਾਲ ਉਹ ਕਹਿਣਗੇ ਮੇਰੀ ਧੀ ਆਈ ਹੈ, ਤੁਸੀਂ ਮਾਈ ਭਾਗ ਕੌਰ ਦੀਆਂ ਭੈਣਾਂ ਹੋ, ਤੁਸੀਂ ਬੀਬੀ ਹਰਸ਼ਨ ਕੌਰ ਦੀਆਂ ਭੈਣਾਂ ਹੋ, ਉਹਨਾਂ ਦੀਆਂ ਭੈਣਾਂ ਵਾਂਗੂ ਜੀਵਨ ਬਣਾਓ, ਤੁਹਾਡਾ ਹੀ ਪ੍ਰਭਾਵ ਤੁਹਾਡੇ ਬੱਚਿਆਂ ਵਿੱਚ ਜਾਣਾ ਹੈ। ਇਹ ਇਤਿਹਾਸ ਇਸੇ ਕਰਕੇ ਸੁਣਾਇਆ ਜਾਂਦਾ ਹੈ ਕਿ ਸਾਡੀ ਮਰੀ ਹੋਈ ਜ਼ਮੀਰ ਜਿਹੜੀ ਆ ਫਿਰ ਜਾਗੇ, ਅਸੀਂ ਆਪਣੇ ਮਾਇਆ ਜਾਲ ਨੂੰ ਤੋੜ ਕੇ ਤੇ ਗੁਰੂ ਦੇ ਨਾਲ ਜੁੜ ਕੇ ਆਪਣਾ ਵੀ ਜੀਵਨ ਸਵਾਰੀਏ, ਆਪਣੇ ਪਰਿਵਾਰ ਦਾ ਜੀਵਨ ਵੀ ਸਵਾਰੀਏ ਤੇ ਸੰਸਾਰ ਦੀ ਝੋਲੀ ਵਿੱਚ ਵੀ ਸੁੱਖ ਪਾਈਏ, ਜਿਵੇਂ ਮੇਰੇ ਮਾਲਕ ਨੇ ਕਿਰਪਾ ਕੀਤੀ ਹੈ। ਆਪ ਸਮੂਹ ਸੰਗਤ ਦੀ ਸੇਵਾ ਕਰ ਸਕਿਆ ਹਾਂ ਜੀ। ਸਾਹਿਬਜ਼ਾਦਾ ਜਗਹਾਰ ਸਿੰਘ ਗੁਰਮਤ ਮਿਸ਼ਨਰੀ ਕਾਲਜ ਚੌਂਤਾ ਕਲਾਂ ਰੋਪੜ ਵੱਲੋਂ ਆਪ ਦਾ ਬਹੁਤ ਬਹੁਤ ਧੰਨਵਾਦ। ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।